ਖੇਤੀ ਦੇ ਵਿੱਚ ਹਰਾ ਇਨਕਲਾਬ ਕਰਕੇ ਅਤੇ ਸਾਰੇ ਦੇਸ਼ ਨੂੰ ਅਸੀਂ ਅੰਨ ਖਵਾਇਆ, ਰੋਟੀਆਂ ਖਵਾਈਆਂ। ਜਦੋਂ ਇੰਦਰਾ ਗਾਂਧੀ ਜੀ ਨੇ 1970 ਦੇ ਵਿੱਚ ਠੂਠਾ ਫੜ ਕੇ ਸਾਰੀ ਦੁਨੀਆਂ 'ਚ ਮੰਗਣ ਜਾਂਦੇ ਸੀ, ਉਦੋਂ ਪੰਜਾਬ ਦੀ ਇੱਕ ਤੂਤੀ ਬੋਲਦੀ ਸੀ ਇੰਡੀਆ ਦੇ ਵਿੱਚ। ਇਸ ਵੇਲੇ 16 ਨੰਬਰ 'ਤੇ ਚਲਾ ਗਿਆ ਅਰਥਵਿਵਸਥਾ ਦੀ ਕਿਹੜੀ ਗੱਲ ਕਰ। ਇਹ ਹਾਲਤ ਸਾਡੀ ਹੋਈ ਹੋਈ ਹੈ ਪੰਜਾਬ ਦੇ, ਜਿਸ ਤਰ੍ਹਾਂ ਚੂਹੇ ਛੱਡ ਛੱਡ ਕੇ ਭੱਜਦੇ। ਪੰਜਾਬ ਨੂੰ ਕੋਈ ਰਹਿਣਾ ਨਹੀਂ ਚਾਹੁੰਦਾ ਕਿਸੇ, ਇਹ ਨਹੀਂ ਕਿ ਪੰਜਾਬ ਨਾਲ ਪਿਆਰ ਮੁੱਕ ਗਿਆ, ਉਹ ਕਹਿੰਦੀ ਯਾਰ ਕਰੀਏ ਕੀ, ਕਿਸੇ ਪਾਸੇ ਹੱਥ ਨਹੀਂ ਪੈਂਦਾ, ਜਿੱਥੇ ਜਾਓ ਉੱਥੇ ਮੂੰਹ ਐਡੇ ਐਡੇ ਖੋਲ੍ਹ ਕੇ ਮਗਰਮੱਛਾਂ ਵਾਂਗੂ ਬੈਠੇ ਹੋਏ ਆ, ਪਾਓ ਵਿੱਚ ਦੇ ਮੂੰਹ ਖਾ ਕੇ ਹਜ਼ਮ ਕਰਕੇ ਫਿਰ ਕਹਿੰਦੇ ਹੋਰ ਕਿਹੜਾ ਪਾਓ, ਹੋਰ ਮਾਰੋ, ਹੋਰ ਪਾਓ ਕੁਛ ਮੂੰਹ 'ਚ ਮਿਲਦੇ, ਇੰਨਾ ਕੁਛ ਬਣਿਆ ਨਹੀਂ। ਇਹ ਹਾਲਤ ਬੜੀ ਹੈ। 2,25,00,000 ਰੁਪਈਆ ਔਨ ਐਨ ਐਵਰੇਜ ਹਰ ਪੰਜਾਬੀ ਦੇ ਕਰਜ਼ਾ, ਇਹ ਉਹਨਾਂ ਨੇ ਕੈਲਕੂਲੇਟ ਕਰਕੇ ਸਰਕਾਰੀ ਪੇਪਰਾਂ 'ਚ ਦੱਸਿਆ ਸੁਨੀਲ ਜਾਖੜ ਨੇ। ਤੁਸੀਂ ਪੂਰਾ ਭਰੋਸਾ ਭਾਵੇਂ ਨਾ ਵੀ ਕਰੋ ਇਹਨਾਂ ਗੱਲਾਂ 'ਤੇ, ਪਰ ਫਿਰ ਵੀ ਬਹੁਤ ਆ। ਯਾਨੀ ਹਰ ਬੱਚਾ ਜਿਹੜਾ ਜਨਮ ਰਿਹਾ ਇਸ ਵੇਲੇ ਨਾਲ 2,25,00,000 ਦੀ ਕਰਜ਼ੇ ਦੀ ਪੰਡ ਲੈ ਕੇ ਜਾ ਰਿਹਾ, ਕਿਵੇਂ ਲੱਥਣਾ ਇਹ ਕਰਜ਼ਾ ਬਈ। ਇਹ ਤਾਂ ਬੱਸ 'ਚ ਨਹੀਂ ਹੈ ਕਿ ਜਿਹੜੇ ਸਾਡੇ ਇੱਥੋਂ ਮੁੰਡੇ ਪੰਜਾਬੀ ਕਿਸੇ ਵੀ ਤਰੀਕੇ ਨਾਲ ਗਏ ਉੱਥੇ ਖਾਲਿਸਤਾਨ ਦੇ ਨਾਅਰੇ ਮਾਰਨ ਲੱਗ ਗਏ, ਅਤੇ ਸਾਡੀ ਸਰਕਾਰ ਕਹਿੰਦੀ ਹੈ ਕਿ ਸਾਨੂੰ ਉਹ ਵਾਪਸ ਦਿਓ, ਉਹ ਉੱਥੋਂ ਦੇ ਸ਼ਹਿਰੀ ਹੈ। ਅਤੇ ਸਾਡੀ ਸਰਕਾਰ ਦਾ ਇਹ ਬੱਸ 'ਚ ਨਹੀਂ ਚੱਲਦਾ ਕਿ ਜ਼ਬਰਦਸਤੀ ਉਹਨਾਂ ਨੂੰ ਚੁੱਕ ਲਿਆਉਣ, ਜਿਵੇਂ ਅਮਰੀਕਾ ਅਸਾਮਾ ਬਿਨ ਲਾਦਨ ਨੂੰ ਲੈ ਗਿਆ ਸੀ ਚੱਕ ਕੇ। ਇਸ ਤਰ੍ਹਾਂ ਤਾਂ ਨਹੀਂ ਕਰ ਸਕਦੇ। ਜਾਂ ਉਹ ਉੱਥੋਂ ਸਦਾਮ ਹੁਸੈਨ ਨੂੰ ਇਰਾਕ 'ਚੋਂ ਲਿਆ ਕੇ ਅਤੇ ਫਾਹੇ ਲਾ ਦਿੱਤਾ ਸੀਗਾ, ਸਾਡੀ ਇੰਨੀ ਦਾਦਾਗਿਰੀ ਨਹੀਂ। ਉਹਦੀ ਇੱਕ 19 ਬੰਦਿਆਂ ਦੀ ਲਿਸਟ ਤਿਆਰ ਕੀਤੀ ਹੈ ਅਤੇ ਇਨਵੈਸਟੀਗੇਸ਼ਨ ਸ਼ੁਰੂ ਹੋ ਗਈ ਹੈ ਕਿ ਕਿਹੜੇ ਕਿਹੜੇ ਉੱਥੇ ਜਿਹੜੇ ਆਪਣੇ ਆਪ ਨੂੰ ਭਾਵੇਂ ਉਹ ਪਾਕਿਸਤਾਨ 'ਚ ਹੈ, ਭਾਵੇਂ ਉਹ ਅਮਰੀਕਾ 'ਚ ਹੈ, ਭਾਵੇਂ ਉਹ UK 'ਚ ਹੈਗੇ ਆ, ਭਾਵੇਂ ਉਹ ਕੈਨੇਡਾ 'ਚ ਹੈਗੇ ਆ, ਸਾਰਿਆਂ ਦੀ ਲਿਸਟ 19 ਬੰਦਿਆਂ ਦੀ ਤਿਆਰ ਕਰਕੇ ਉਹਨਾਂ ਦੇ ਜਾਇਦਾਦਾਂ ਦੇ ਥੋੜ੍ਹੀਆਂ ਲਾਇਆ ਜਾ ਰਿਹਾ, ਐਵੈਲੂਏਸ਼ਨ ਕੀਤੀ ਜਾ ਰਹੀ ਹੈ ਤਾਂ ਕਿ ਉਹਨਾਂ ਨੂੰ ਕੁਰਕ ਕੀਤਾ ਜਾ ਸਕੇ। ਇਹੋ ਜਿਹੇ ਇੱਕ ਕਦਮ ਇੰਡੀਅਨ ਗਵਰਨਮੈਂਟ ਨੇ ਲਏ ਹੈ। ਮਰੀ ਟੁੱਟੀ ਭੱਜੀ ਡੈਮੋਕ੍ਰੇਸੀ ਵੀ ਉਹ ਉਨਾ ਕੁ ਕੰਮ ਕਰਦੀ ਹੈ, ਪਾਣੀ ਹੋਇਆ, ਸੜਕ ਹੋਈ, ਬਿਜਲੀ ਹੋਈ, ਇੰਨਾ ਕਿਤੇ ਕੰਮ ਕਰਨੇ ਪੈਂਦੇ ਆ। ਉਹ ਉਹਨਾਂ ਤੋਂ ਵੀ ਸਾਰਾ ਕੁਝ ਮੁਨਕਰ ਜਿਹੜਾ ਐਜੂਕੇਸ਼ਨ ਤੋਂ ਵੀ ਹੋ ਰਹੇ ਆ, ਪਰ ਖਾਸ ਕਰਕੇ ਦਲਿਤ ਦਾ ਜਿਹੜੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਆ ਉਹਨਾਂ ਦਾ ਜਵਾਬ ਇਸ ਕਰਕੇ ਮਿਲ ਜਾਣਾ ਕਿ ਪੰਜਾਬ ਸਰਕਾਰ ਪੈਸੇ ਹੀ ਨਹੀਂ ਦੇ ਰਹੀ ਜਿਹੜਾ ਡਿਊ ਬਣਦਾ ਹੈ। ਆਦੂ ਸਿੰਘ ਧਰਮਸੋਤ 63 ਕਰੋੜ ਦਾ ਇਹਨਾਂ ਮੈਟ੍ਰਿਕ ਪੋਸਟ ਮੈਟ੍ਰਿਕ ਸਕਾਲਰਸ਼ਿਪ ਜਿਹੜੇ ਦਲਿਤਾਂ ਦੇ ਸੀਗੇ ਉਹਨਾਂ ਦਾ ਰੌਲਾ ਪੈ ਗਿਆ ਸੀ ਵਿੱਚੋਂ ਘਪਲੇ ਦਾ, ਉਹਨਾਂ ਨੇ ਆਪਣੇ ਸਰਕਾਰੀ IAS ਅਫਸਰ ਨੇ ਰਿਪੋਰਟ ਕਰਕੇ ਦਿੱਤਾ ਸੀਗਾ ਕਿ ਉੱਥੇ ਸਾਨੂੰ 40 ਕਾਲਜਾਂ ਦੇ ਨਾਂ ਦੇ ਉੱਤੇ ਬਿੱਲ ਬਣੇ ਦਿਖੇ ਆ ਜਿਹੜੇ ਕਿ ਬੱਚੇ ਨਹੀਂ ਆ, ਜਾਂ ਕਈ ਕਈ ਵਾਰੀ ਉਹਨਾਂ ਬੱਚਿਆਂ ਦੇ ਨਾਂ ਦੇ ਸਕਾਲਰਸ਼ਿਪ, ਜਾਣੀ ਕਾਫ਼ੀ ਘਪਲਾ ਪ੍ਰਾਈਵੇਟਾਂ ਨੇ ਕੀਤਾ ਸੀ। ਅਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਵੀ ਤੁਹਾਨੂੰ ਯਾਦ ਆ ਕਿ ਡਿਗਰੀਆਂ ਦੇਣੀਆਂ ਬੰਦ ਕਰਤੀਆਂ ਸੀ ਕਿ ਅਸੀਂ ਡਿਗਰੀ ਰਿਲੀਜ਼ ਨਹੀਂ ਕਰਾਂਗੇ ਜਦ ਤੱਕ ਸਰਕਾਰ ਸਾਨੂੰ ਪੈਸੇ ਨਹੀਂ ਦਿੰਦੀ। ਉਹਦੇ 'ਚ ਬੱਚਿਆਂ ਦਾ ਕੀ ਕਸੂਰ ਹੈ? ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਦੀਪ, ਤੁਸੀਂ ਦੇਖ ਰਹੇ ਹੋ ਕਾਂਸ਼ੀ TV। ਅੱਜ ਫਿਰ ਹਾਜ਼ਰ ਆ ਪ੍ਰੋਗਰਾਮ ਭਗਦੇ ਮਸਲੇ ਲੈ ਕੇ। ਸਾਡੇ ਨਾਲ ਗੱਲਬਾਤ ਲਈ ਮੌਜੂਦ ਨੇ ਪ੍ਰੋਫੈਸਰ ਮਨਜੀਤ ਸਿੰਘ ਜੀ। ਪ੍ਰੋਫੈਸਰ, ਸਵਾਗਤ ਹੈ ਤੁਹਾਡਾ। ਬਹੁਤ ਬਹੁਤ ਧੰਨਵਾਦ ਗੁਰਦੀਪ ਜੀ। ਪ੍ਰੋਫੈਸਰ, ਆਪਾਂ ਦੇਖੀਏ ਕਿ ਕੱਲ ਤੋਂ ਖਬਰ ਆ ਰਹੀਆਂ ਨੇ ਰਾਘਵ ਚੱਡਾ ਨੇ ਪੰਜਾਬ ਦੇ MP ਉਹਨਾਂ ਦਾ ਵਿਆਹ ਦੇ ਉੱਤੇ ਜਿਹੜਾ ਖਰਚਾ ਹੋਇਆ, ਤੇ ਦੂਜੇ ਪਾਸੇ ਇਹ ਵੀ ਖਬਰ ਆ ਰਹੀ ਆ ਜਿਹੜੀ ਹੈਡਲਾਈਨ ਦੇ ਵਿੱਚ ਆ ਰਹੀ ਹੈ ਕਿ ਪੰਜਾਬ ਦੇ ਸਿਰ ਕਰਜ਼ਾ ਬਹੁਤ ਚੜਿਆ ਹੋਇਆ। ਨਵਜੋਤ ਸਿੱਧੂ ਨੇ ਵੀ ਕਿਹਾ ਕਿ ਪੰਜਾਬ ਨੂੰ ਆਮ ਆਦਮੀ ਪਾਰਟੀ ਡੋਬ ਰਹੀ ਆ, ਤੇ ਇਸ ਤੋਂ ਇਲਾਵਾ ਹੋਰ ਕਈ ਏਦਾਂ ਦੇ ਮਸਲੇ ਨੇ ਜਿੱਥੇ ਸਰਕਾਰ ਜਿਹੜਾ ਖਰਚਾ ਕਰਨਾ ਸੀ ਉਹ ਕਰ ਨਹੀਂ ਰਹੀ ਹੈਗੀ, ਤੇ ਦੂਜੇ ਪਾਸੇ ਕਰਜ਼ਾ ਚੜ ਰਿਹਾ। ਸਰਕਾਰ ਜਿਹੜਾ ਖਰਚਾ ਕਰ ਰਹੀ ਹੈ ਆਪਣੀ ਐਡਵਰਟੀਜ਼ਮੈਂਟ ਤੇ ਖਰਚਾ ਕਰ ਰਹੀ ਆ, ਹੋਰ ਨਿੱਜੀ ਸਮਾਗਮਾਂ ਤੇ ਖਰਚਾ ਕਰ ਰਹੀ ਹੈ। ਭਗਵੰਤ ਮਾਨ ਸਾਹਿਬ ਨੇ
ਭੰਗੜਾ ਵੀ ਪਾਇਆ, ਕਹਿੰਦੇ ਡਾਂਸ ਬੜਾ ਵਧੀਆ ਕੀਤਾ ਰਾਘਵ ਚੱਡਾ ਦੇ ਵਿਆਹ ਦੇ ਉੱਤੇ। ਪ੍ਰੋਫੈਸਰ ਸਾਹਿਬ, ਜਿਹੜਾ ਕਰਜ਼ਾ ਉਹ ਕਿੰਨਾ ਕੁ ਹੈਗਾ ਤੇ ਕਦੋਂ ਤੱਕ ਉਹ ਲੱਗਦਾ ਕਿ ਪੰਜਾਬ ਕਰਜ਼ੇ ਤੋਂ ਮੁਕਤ ਹੋ ਜਾਏ? ਦੇਖੋ, ਕਰਜ਼ੇ ਦੀ ਪੰਡ ਤੇ ਵਧੀ ਜਾਂਦੀ ਹੈ, ਮੈਂ ਤਾਂ ਬੜਾ ਹੈਰਾਨ ਆ ਕਿ ਖਰਚਾ ਸਾਰੀ ਦੁਨੀਆਂ ਤੇ ਹੀ ਇੰਨਾ ਚੜਿਆ, ਫਿਰ ਇਹ ਕੰਟਰੋਲ ਤੇ ਬੈਂਕਾਂ ਹੀ ਕਰਦੀਆਂ ਹੋਈਆਂ ਸਾਡੀ ਅਰਥ ਵਿਵਸਥਾ ਨੂੰ। ਦੁਨੀਆਂ ਦੇ ਉੱਤੇ $307 trillion ਕਰਜ਼ਾ ਆ, ਸਾਡੀ ਅਜੇ ਸਾਢੇ ਤਿੰਨ ਟ੍ਰਿਲੀਅਨ ਡਾਲਰ ਇਕੋਨਮੀ ਆ, $15-16 trillion ਜਿਹੜੀ ਆ ਚਾਈਨਾ ਦੀ ਇਕੋਨਮੀ ਆ, $307 trillion ਟੋਟਲ, ਮੇਰੇ ਖਿਆਲ 25-30 ਜਿਹੜੀ ਆ ਟ੍ਰਿਲੀਅਨ ਡਾਲਰ ਇਕੋਨਮੀ ਜਿਹੜੀ ਹੈ ਅਮਰੀਕਾ ਦੀ ਹੋਊਗੀ। ਕੁੱਲ ਦੁਨੀਆਂ ਦੀ ਇਕੋਨਮੀ $91 trillion ਹੈਗੀ, ਕੁੱਲ ਦੁਨੀਆਂ ਦੀ, ਔਰ ਤੁਸੀਂ ਅੰਦਾਜ਼ਾ ਲਾ ਲਓ ਕਿ ਕਰਜ਼ਾ ਉਹਨਾਂ ਦੇ ਕਿੰਨਾ ਆ, $307 trillion, ਯਾਨੀ 336%। ਇਸ ਲਈ ਮੈਂ ਤੇ ਬੜਾ ਡਰਿਆ ਤੇ ਚੌਂਕਿਆ ਪਿਆ ਕਿ ਦੁਨੀਆਂ ਲਿਫਾਫਾ ਹੀ ਆ, ਇਹ ਬਬਲ ਹੀ ਆ, ਕਿਤੇ ਵੀ ਫਟ ਸਕਦਾ। ਹੁਣ ਜੇ ਅਮਰੀਕਾ ਵਰਗਿਆਂ ਦੀ ਹਾਲਾਤ ਇਹ ਬਣੀ ਹੈ ਕਿ ਉਹਨਾਂ ਦੀ 1 ਅਕਤੂਬਰ ਤੋਂ ਜੇ ਕੋਈ ਉਹਨਾਂ ਦਾ ਸਮਝੌਤਾ ਨਹੀਂ ਹੋਇਆ, ਤਨਖਾਹਾਂ ਬੰਦ, ਸ਼ਟਡਾਊਨ ਆਫ ਦਾ ਗਵਰਨਮੈਂਟ ਉਹਨੂੰ ਕਹਿੰਦੇ ਆ, ਗਵਰਨਮੈਂਟ ਸ਼ਟਡਾਊਨ, ਇਹਦਾ ਮਤਲਬ ਇਹ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਛੁੱਟੀ ਤੇ ਭੇਜਿਆ ਜਾਊਗਾ, ਫਰਲੋ ਤੇ ਭੇਜਿਆ ਜਾਊਗਾ, ਤਨਖਾਹਾਂ ਨਹੀਂ ਮਿਲਣਗੀਆਂ, ਤਨਖਾਹਾਂ ਲੇਟ ਮਿਲਣਗੀਆਂ, ਮਿਲ ਤੇ ਸ਼ਾਇਦ ਗਵਰਨਮੈਂਟ ਇੰਪਲਾਈ ਨੂੰ ਜਾਣਗੀਆਂ, ਪਰ ਮਹੀਨਾ ਵੀ ਲੱਗ ਸਕਦਾ, ਜ਼ਿਆਦਾ ਵੀ ਲੱਗ ਸਕਦਾ। ਇਹ ਹਾਲਾਤ ਉੱਥੋਂ ਦੀ ਅਰਥ ਵਿਵਸਥਾ ਦੀ ਵੀ ਬਣੀ ਹੋਈ ਆ। ਅਸੀਂ ਪੰਜਾਬ ਉਹਦੇ ਵਿੱਚ ਕਿੱਥੇ ਆਉਂਦਾ ਹੈ ਨਾ, ਇੰਡੀਆ ਦਾ ਤੇ ਉਹ ਬਿਲਕੁਲ ਉਹ ਵੀ ਨਹੀਂ ਕਿਤੇ ਆਉਂਦਾ। ਜਿੱਥੋਂ ਤੱਕ ਪੰਜਾਬ ਆ, ਪੰਜਾਬ ਆਪਣੇ ਨੰਬਰ 1 ਸਟੇਟ ਰਹੀ ਆ ਬਹੁਤ ਸਾਲ ਜੀ, ਮਿਹਨਤ ਕਰਕੇ, ਖੇਤੀ ਕਰਕੇ, ਖੇਤੀ ਦੇ ਵਿੱਚ ਹਰਾ ਇਨਕਲਾਬ ਕਰਕੇ, ਤੇ ਸਾਰੇ ਦੇਸ਼ ਨੂੰ ਅਸੀਂ ਅੰਨ ਖਵਾਇਆ, ਰੋਟੀਆਂ ਖਵਾਈਆਂ। ਜਦੋਂ ਇੰਦਰਾ ਗਾਂਧੀ ਜੀ ਨੇ 1970 ਦੇ ਵਿੱਚ ਠੂਠਾ ਪੜ ਕੇ ਸਾਰੀ ਦੁਨੀਆਂ 'ਚ ਮੰਗਣ ਜਾਂਦੇ ਸੀ, ਉਦੋਂ ਪੰਜਾਬ ਦੀ ਇੱਕ ਤੂਤੀ ਬੋਲਦੀ ਸੀ ਇੰਡੀਆ ਦੇ ਵਿੱਚ, ਇਸ ਵੇਲੇ 16 ਨੰਬਰ ਤੇ ਚਲਾ ਗਿਆ ਅਰਥਵਿਵਸਥਾ ਦੀ, ਕਿਹੜੀ ਗੱਲ ਕਰਦੇ ਤੁਸੀਂ? ਇਹ ਪਿਛਲੇ 30 ਸਾਲਾਂ 'ਚ ਮਿਲ ਕੇ ਸਾਡੀ ਰਾਜਨੀਤਿਕ ਜਮਾਤ ਨੇ ਤੇ ਲੀਡਰਾਂ ਨੇ ਇਹੋ ਜਿਹੀ ਇਹਦੀ ਜਿੱਦਾਂ ਭੇਡ ਦੀ ਉੱਨ ਲਾਹ ਦੇ ਦਿੱਤੀ ਹੈ ਨਾ, ਵਿੱਚੋਂ ਮਰੀ ਜੀ ਭੇਡ ਨਿਕਲ ਆਉਂਦੀ, ਅਸਲੀਅਤ ਸਾਡੀ ਇਹ ਸਾਰੀ ਉੱਨ ਲਾਹ ਕੇ ਇਹਨਾਂ ਨੇ ਵੇਚਤੀ ਆ, ਹੁਣ ਤੇ ਭੇਡ ਨੂੰ ਮਾਰ ਕੇ ਖਾਣ ਵਾਲੇ ਆ, ਇਹ ਹਾਲਤ ਬਣੀ ਆ ਪੰਜਾਬ ਦੀ। ਤੁਸੀਂ ਮਨਪ੍ਰੀਤ ਬਾਦਲ ਨਾਲੋਂ ਸ਼ਰੀਫ ਬੰਦਾ ਤੇ ਕੋਈ ਨਹੀਂ ਦੇਖ ਸਕਦੇ, ਲੈ ਉਹਦੇ ਤੇ ਕੇਸ ਪਾਤਾ, ਵਿਜੀਲੈਂਸ ਨੇ 2 ਬੰਦੇ ਨਾਲ ਦੇ ਫੜ ਲਏ ਆ, ਉਹਨਾਂ ਦੇ ਉਹਨਾਂ ਨੂੰ ਵੀ ਕਿਸੇ ਵੇਲੇ ਵੀ ਫੜਿਆ ਜਾ ਸਕਦਾ, ਚਰਚਾ ਚੱਲੀ ਹੋਈ ਹੈ। ਕਿਹੜੀ ਗੱਲ ਤੇ ਕਿ ਪਲਾਟ ਕਿਸੇ ਹੋਰ ਮਤਲਬ ਲਈ ਖੱਟੇ ਹੋਏ ਸੀ ਕਿਸੇ ਹੋਰ ਤਰੀਕੇ ਦੇ ਨਾਲ, ਇੱਕੋ ਹੀ ਕੰਪਿਊਟਰ ਦੇ ਵਿੱਚੋਂ ਬਿੱਡਾਂ ਜਾਰੀ ਕਰਤੀਆਂ ਤੇ ਆਪ ਹੀ ਆਪਣਾ ਪਲਾਟ, ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀ, ਇਹ ਫਾਈਨੈਂਸ ਮਿਨਿਸਟਰ ਦੀ ਹਾਲਤ ਆ। ਜਦੋਂ ਇਸ ਤਰੀਕੇ ਦੇ ਸਾਡੇ ਇੱਕ ਸ਼ਰੀਫ ਤੋਂ ਸ਼ਰੀਫ ਜਿਹੜਾ ਮਿਨਿਸਟਰ ਹੈਗਾ ਉਹ ਵੀ ਫਾਈਨੈਂਸ ਮਿਨਿਸਟਰ ਹੋਵੇ, ਔਰ ਬੀਬਾ ਇੱਕ ਪ੍ਰੋਫੈਸੋਰੀਅਲ ਜਿਹੜਾ ਇੰਜ ਰੁਤਬੇ ਦਾ ਲੱਗਦਾ ਕਿ ਬੰਦਾ ਤੇ ਬਹੁਤ ਬੀਬਾ, ਇਹਦੇ ਕਿਤੇ ਨੇੜੇ ਤੇੜੇ ਦੀ ਇਹੋ ਜਿਹੀ ਗੱਲ ਨਹੀਂ ਹੋ ਸਕਦੀ, ਜੇ ਉਹਨਾਂ ਨੂੰ ਵੀ ਛਿੱਟੇ ਪਏ ਹੋਏ ਆ ਇਹਨਾਂ ਗੱਲਾਂ ਦੇ, ਤੇ ਫਿਰ ਪੰਜਾਬ ਨੂੰ ਬਚਾਉਣਾ ਕਹਿੰਦੇ ਆ ਬਈ? ਇਹ ਤੇ ਗੁਰਦੀਪ ਬਹੁਤ ਆਵਾ ਉੱਠ ਗਿਆ, ਰੱਬੇ ਬਚਾਉਣ ਵਾਲੀ ਗੱਲ ਇਹ ਹਾਲਤ ਗਈ ਹੈ, ਲੋਕ ਇਸ ਗੱਲ ਨੂੰ ਭਾਂਪ ਗਏ। ਇਸੇ ਕਰਕੇ ਜਿਵੇਂ ਜਦੋਂ ਸ਼ਿਪ ਡੁੱਬਣ ਲੱਗਦਾ ਸਭ ਤੋਂ ਪਹਿਲਾਂ ਚੂਹੇ ਭੱਜ ਲੈਂਦੇ ਆ ਵੀ ਯਾਰ ਇੱਥੇ ਤੇ ਆਪਣਾ ਹੁਣ ਭੱਜੋ ਕਿਸੇ ਪਾਸੇ ਨੂੰ, ਇਹ ਹਾਲਤ ਸਾਡੀ ਹੋਈ ਹੋਈ ਹੈ ਪੰਜਾਬ ਦੇ, ਜਿਸ ਤਰ੍ਹਾਂ ਚੂਹੇ ਛੱਡ ਛੱਡ ਕੇ ਭੱਜਦੇ, ਪੰਜਾਬ ਨੂੰ ਕੋਈ ਰਹਿਣਾ ਨਹੀਂ ਚਾਹੁੰਦਾ ਕਿਸੇ, ਇਹ ਨਹੀਂ ਕਿ ਪੰਜਾਬ ਨਾਲ ਪਿਆਰ ਮੁੱਕ ਗਿਆ, ਉਹ ਕਹਿੰਦੀ ਯਾਰ ਕਰੀਏ ਕੀ, ਕਿਸੇ ਪਾਸੇ ਹੱਥ ਨਹੀਂ ਪੈਂਦਾ, ਜਿੱਥੇ ਜਾਓ ਉੱਥੇ ਮੂੰਹ ਐਡੇ ਐਡੇ ਖੋਲ ਕੇ ਮਗਰਮੱਛਾਂ ਵਾਂਗੂ ਬੈਠੇ ਹੋਏ ਆ, ਪਾਓ ਵਿੱਚ ਦੇ ਮੂੰਹ ਖਾ ਕੇ ਹਜ਼ਮ ਕਰਕੇ, ਫਿਰ ਕਹਿੰਦੇ ਹੋਰ ਗੇੜਾ ਪਾਓ, ਹੋਰ ਮਾਰੋ, ਹੋਰ ਪਾਓ ਕੁਛ ਮੂੰਹ ਚ, ਮੈਨੂੰ ਤੇ ਇੰਨਾ ਕੁਛ ਬਣਿਆ ਨਹੀਂ, ਇਹ ਹਾਲਤ ਬੜੀ ਹੈ। ਹੁਣ ਲਓ ਇਕੋਨਮੀ ਦੀ ਗੱਲ, ਜਿਹੜੀ ਰੀਅਲ ਗਰਾਊਂਡ ਦੀ ਰਿਐਲਿਟੀ ਆ, ਰੌਲਾ ਇਹ ਪੈ ਗਿਆ ਆ ਜਿਹੜਾ ਕਿ ਸੁਨੀਲ ਜਾਖੜ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ
ਕਿ ਹੁਣ ਤੱਕ ਇਹ ਸਰਕਾਰ ਨੇ 50 ਕਰੋੜ ਰੁਪਈਏ ਕਰਜ਼ਾ ਚੁੱਕ ਲਿਆ, ਜਿਹਦੇ ਚੋਂ 900 ਕਰੋੜ ਤੇ ਵਿਕਾਸ ਤੇ ਲੱਗਾ, ਬਾਕੀ ਸਾਰਾ ਪਤਾ ਨਹੀਂ ਪਿਛਲੇ ਕਰਜ਼ੇ ਵਾਪਸ ਕਰਨ ਲਈ ਜਾਂ ਪਿਛਲੀਆਂ ਇਹ ਦੇਣ ਲਈ ਕੁਝ ਵਿਆਜ ਦੇਣ ਲਈ 20,000 ਕਰੋੜ ਰੁਪਈਆ ਤੇ ਸਾਡਾ ਸੂਦ ਹੀ ਸੂਦ ਬਣ ਜਾਂਦਾ ਜਿੰਨਾ ਕਰਜ਼ਾ ਚੜਿਆ, ਤੇ ਉਹ ਸਾਰਾ ਕਰਜ਼ੇ ਉਸ ਨੂੰ ਕਲੀਅਰ ਕਰਨ ਲਈ ਇਹੋ ਜਿਹੀਆਂ ਗੱਲਾਂ ਬਾਤਾਂ ਕਰ ਰਹੇ ਆ। ਇੱਕ ਗੱਲ ਦਾ ਤੇ ਸੁਨੀਲ ਜਾਖੜ ਉਹਨਾਂ ਨੇ ਸਾਫ਼ ਸਾਫ਼ ਦੱਸ ਦਿੱਤਾ ਕਿ ਇਹ ਜੋ ਵਿਖਾਵਾ ਕਰ ਰਹੇ ਆ ਉਹ ਅਸਲੀਅਤ ਨਹੀਂ, ਅੰਦਰੋਂ ਬਿਲਕੁਲ ਅਰਥ ਵਿਵਸਥਾ ਚਿਰਮਰਾਈ ਹੋਈ ਆ, ਇਹ ਭਕਾਨਾ ਕਿਸੇ ਵੇਲੇ ਵੀ ਹੋਰ ਵੀ ਵੱਡੇ ਪੱਧਰ ਤੇ ਫਟ ਫੂਸ ਫੂਸ ਹੋ ਸਕਦਾ, ਇਹ ਹਾਲਾਤ ਉਹਨਾਂ ਨੇ ਕਹੀ। 2.25 ਲੱਖ ਕਰੋੜ ਰੁਪਈਆ ਔਨ ਐਨ ਐਵਰੇਜ ਹਰ ਪੰਜਾਬੀ ਤੇ ਕਰਜ਼ਾ, ਇਹ ਉਹਨਾਂ ਨੇ ਕੈਲਕੂਲੇਟ ਕਰਕੇ ਸਰਕਾਰੀ ਪੇਪਰਾਂ 'ਚ ਦੱਸਿਆ ਸੁਨੀਲ ਜਾਖੜ ਨੇ। ਤੁਸੀਂ ਪੂਰਾ ਭਰੋਸਾ ਭਾਵੇਂ ਨਾ ਵੀ ਕਰੋ ਇਹਨਾਂ ਗੱਲਾਂ 'ਤੇ, ਪਰ ਫਿਰ ਵੀ ਬਹੁਤ ਆ, ਯਾਨੀ ਹਰ ਬੱਚਾ ਜਿਹੜਾ ਜਨਮ ਰਿਹਾ ਇਸ ਵੇਲੇ ਨਾਲ 2.25 ਲੱਖ ਕਰੋੜ ਦੀ ਕਰਜ਼ੇ ਦੀ ਪੰਡ ਲੈ ਕੇ ਜੰਮ ਰਿਹਾ, ਕਿਵੇਂ ਲੱਥਣਾ ਇਹ ਕਰਜ਼ਾ ਬਈ? ਕਰਜ਼ਾ ਬਹੁਤ ਜ਼ਿਆਦਾ ਵੀ ਨਹੀਂ ਹੈ, ਮੈਨੇਜਮੈਂਟ ਨਹੀਂ ਹੈ, ਕੋਈ ਪਲੈਨਿੰਗ ਨਹੀਂ ਹੈ, ਕੋਈ ਜਿੱਥੋਂ ਸਾਡੀ ਪਲੈਨਿੰਗ ਸਾਡੀ ਕੀ ਹੋਣੀ ਚਾਹੀਦੀ ਸੀ। ਇੱਕ ਵਾਹਤ ਪੰਜਾਬ ਇਹੋ ਜਿਹਾ ਏਰੀਆ ਜਿੱਥੇ ਹੱਥੀ ਕਿਰਤ ਕਰਨ ਨੂੰ ਮਾਣ ਬਖਸ਼ਿਆ ਜਾਂਦਾ। ਗੁਰੂ ਨਾਨਕ ਦੇਵ ਜੀ ਨੇ ਕਿਰਤ ਕੀਤੀ, ਉਹਨਾਂ ਨੇ ਕਿਹਾ ਕਿਰਤ ਕਰੋ ਵੰਡ ਸਕੋ, ਮਤਲਬ ਲੰਗਰ ਵੀ ਲਾਓ, ਠੀਕ ਹੈ, ਸੇਵਾ ਵੀ ਕਰੋ, ਦਸਵੰਧ ਵੀ ਕਢਾਓ, ਗਰੀਬ ਤੇ ਵੀ ਲਾਓ। ਇਹ ਕਿੱਥੇ ਦਾ, ਕਿਆ ਸੋਹਣਾ ਸੱਭਿਆਚਾਰ ਸੀ ਸਾਡਾ, ਕਿਆ ਸੋਹਣਾ ਸਾਡਾ ਇਤਿਹਾਸ ਸੀ, ਕਿਆ ਸੋਹਣੀ ਸਾਡੀ ਸਿੱਖਿਆ। ਉਸਨੂੰ ਗੁਰਦੀਪ ਨੂੰ ਸਾਰੇ ਉਹਨਾਂ ਨੂੰ ਲੈ ਕੇ ਸਾਡੇ ਬੱਚਿਆਂ ਨੂੰ ਐਨ ਤਿਆਰ ਕਰਦੇ, ਇੱਥੇ ਕੀ ਕਰਦੇ ਆ, ਮਾਰ ਦਿਓ ਸ਼ਹੀਦਾਂ, ਸ਼ਹੀਦੀਆਂ ਪਾ ਲਓ, ਉਹ ਕਰ ਲਓ, ਸਾਡਾ ਇਹੋ ਜਿਹਾ ਬਹੁਤ ਵੱਡਾ ਸ਼ਹਾਦਤਾਂ ਦੀ ਲੰਬੀ ਲਾਈਨ ਆ, ਠੀਕ ਹੈ, ਉਹ ਵੀ ਇੰਪੋਰਟੈਂਟ ਆ, ਪਰ ਅਸੀਂ ਕੋਈ ਆਪਣੇ ਬੱਚਿਆਂ ਨੂੰ ਸ਼ਹੀਦ ਕਰਨ ਲਈ ਥੋੜੀ ਪੈਦਾ ਕੀਤੇ ਆ, ਅਸੀਂ ਤੇ ਉਹ ਖੁਦ ਤਕੜੇ ਹੋਣ, ਸੂਝਵਾਨ ਹੋਣ, ਦਾਨਿਸ਼ਮੰਦ ਹੋਣ, ਕਮਾਉਣ, ਪਰਿਵਾਰ ਨੂੰ ਸਾਂਭਣ, ਸਮਾਜ ਨੂੰ ਸਾਂਭਣ, ਦੇਸ਼ ਨੂੰ ਸਾਂਭਣ, ਦੁਨੀਆਂ ਨੂੰ ਰਸਤਾ ਦਿਖਾ ਲੈਣ, ਕੰਮ ਤੇ ਇਹ ਹੋਣਾ ਚਾਹੀਦਾ। ਗਲ ਲਵਾ ਲਓ, ਜੇਲ੍ਹਾਂ 'ਚ ਚਲੇ ਜਾਓ, ਉਹ ਤੇ ਉਦੋਂ ਕਰਨਾ ਪੈਂਦਾ ਜਦੋਂ ਤੁਹਾਨੂੰ ਕੋਈ ਰਸਤਾ ਨਹੀਂ ਦਿਖਦਾ, ਬੇਇਨਸਾਫੀ ਇੰਤਹਾ ਹੋ ਜਾਂਦੀ, ਤੁਸੀਂ ਉਹ ਵੀ ਕਰੋ। ਮੈਂ ਉਹਨੂੰ ਕੋਈ ਕੁਰਬਾਨੀ ਤੋਂ ਕੋਈ ਪਿੱਛੇ ਦੀ ਨਹੀਂ ਗੱਲ, ਪਰ ਕੁਰਬਾਨੀ ਹੀ ਕਰੀ ਜਾਣਾ ਤੇ ਕਰਨਾ ਕੁਛ ਨਹੀਂ ਤੇ ਪੰਜਾਬ ਦਾ ਉਜਾੜਾ ਲੈ ਲੈਣਾ, ਇਹ ਵੀ ਕੋਈ ਬਹੁਤੀ ਸਿਆਣਪ ਦੀ ਗੱਲ ਨਹੀਂ ਹੈ, ਸੋਚਣ ਦੀ ਵੀ ਗੱਲ ਹੈ। ਮੈਨੂੰ ਪੰਡਿਤ ਕਿਸ਼ੋਰੀ ਲਾਲ ਦਾ ਉਹ ਭਗਤ ਸਿੰਘ ਦੇ ਸਾਥੀ ਸੀਗੇ ਤੇ ਉਹਨਾਂ ਨੇ ਇੱਕ ਮਜ਼ਾਕ 'ਚ ਸਾਨੂੰ ਕਹਿਣਾ, ਉਹ ਤਾਂ ਉਹਨਾਂ ਦੇ ਨਾਲ ਉਮਰ ਕੈਦ ਕੱਟ ਕੇ ਆਏ ਸੀ ਉਸੇ ਕੇਸ ਦੇ ਵਿੱਚ, ਤੇ ਟ੍ਰੇਡ ਯੂਨੀਅਨਿਸਟ ਸੀਗੇ, ਵਰਕਰਾਂ ਨਾਲ ਅਖੀਰਲੀ ਦਮ ਤੱਕ ਉਹ ਕੰਮ ਕਰਦੇ ਰਹੇ। ਮੈਨੂੰ ਕਹਿੰਦੇ, ਉਹ ਨੌਜਵਾਨੋ, ਅਸੀਂ ਬਹੁਤ ਛੋਟੇ ਹੁੰਦੇ ਸੀ, 15-16 ਸਾਲਾਂ ਦੇ, ਉਹ ਨੌਜਵਾਨੋ ਇੱਧਰ ਆਓ, ਇਹ ਨਾ ਤੁਸੀਂ ਪੜ੍ਹਿਆ ਕਰੋ, ਆਹ ਜਿਹੜੀ ਸਿਰ ਆ ਨਾ ਸਿਰ, ਇਹ ਪੱਗ ਟੰਗਣ ਵਾਲੀ ਕਿੱਲੀ ਨਹੀਂ ਹੈ, ਇਹਨੂੰ ਵਰਤਿਆ ਕਰੋ। ਮੇਰੀ, ਮੈਂ ਉੱਥੋਂ ਉਹਨਾਂ ਲੋਕਾਂ ਦੀ ਅਸੀਂ ਟ੍ਰੇਨ ਹੁਣ ਸ਼ਹੀਦ ਭਗਤ ਸਿੰਘ ਨਾਲੋਂ ਤੇ ਉਹਨਾਂ ਦੇ ਸਾਥੀਆਂ ਵੱਲੋਂ ਤੇ ਕੋਈ ਸ਼ਹਾਦਤ ਦੀ ਕਮੀ ਨਹੀਂ ਹੈ। ਜੇ ਉਹ ਵੀ ਕਹਿੰਦੇ ਕਿ ਪੜ੍ਹਨਾ ਬਹੁਤ ਜ਼ਰੂਰੀ ਹੈ, ਖੁਦ ਸ਼ਹੀਦ ਭਗਤ ਸਿੰਘ ਬਹੁਤ ਪੜ੍ਹਦੇ ਸੀਗੇ, ਤੇ ਇਸ ਲਈ ਸਾਨੂੰ ਸਾਰਿਆਂ ਨੂੰ ਪੜ੍ਹ ਲਿਖਣਾ ਚਾਹੀਦਾ ਸੀ, ਪਰ ਇਹਨਾਂ ਨੇ ਉੱਧਰ ਨੂੰ ਨਹੀਂ ਤੋਰਿਆ। ਅਖੀਰ 'ਚ ਲੋਕ ਪੜ੍ਹਾਈ ਦੀ ਖਾਤਰ ਦੁਨੀਆਂ 'ਚ ਗਏ ਤੇ ਹੁਣ ਬਾਹਰ ਵਿਦੇਸ਼ਾਂ 'ਚ ਜਾ ਰਹੇ ਆ, ਚਿਰਮਰਾ ਗਈ ਹੈ ਸਾਡੀ ਅਰਥ ਵਿਵਸਥਾ। ਇਹ ਗੱਲ ਇੱਕ ਹੋਰ ਕਰਨ ਵਾਲੀ ਇਹ ਹੈ ਕਿ ਜਿੱਦਣ ਇਹ 7 ਗਰੰਟੀਆਂ ਦੇ ਰਹੇ ਸੀ ਤੇ ਦੂਜਿਆਂ ਨੂੰ ਮਤਲਬ ਇੰਜ ਤੰਜ ਕੱਸ ਰਹੇ ਸੀ, ਉਹ ਇਹ ਲੁੱਟ ਕੇ ਖਾ ਗਏ, ਇਹਨਾਂ ਨੇ ਨਿਚੋੜ ਲਿਆ, ਸਾਨੂੰ ਇਹ ਕਰੀ ਚਾਬੀ ਫੜਾ ਦਿਓ ਖਜ਼ਾਨੇ ਦੀ, ਖਜ਼ਾਨਾ ਤੇ ਇੰਜ ਭਰ ਜੂਗਾ ਕਿ ਪੈਸੇ ਵੀ ਇੰਨੇ ਹੋਣਗੇ ਤੇ ਬਾਹਰ ਡੁੱਲਦੇ ਫਿਰਨਗੇ, ਤੁਹਾਨੂੰ ਸਮਝ ਨਹੀਂ ਪਊ, 50,000 ਕਰੋੜ ਰੁਪਈਆ ਤੇ ਅਸੀਂ ਵੈਸੇ ਹੀ ਇਕੱਠਾ ਕਰ ਲਾਂਗੇ,
ਦਾਰੂ ਤੋਂ, ਰੇਤਾ ਬਜਰੀ ਤੋਂ, ਹੋਰ ਕਰਪਸ਼ਨ ਨੂੰ ਬੰਦ ਕਰਕੇ ਇੰਜ ਕਰ ਦਾਂਗੇ। ਉਹ ਕਿੱਥੇ ਹੁਣ ਪੈਸੇ ਖਰਚੇ ਤੋਂ ਖਰਚਾ ਕਿਉਂ ਲਈ ਜਾਂਦੇ? ਉਹ ਕਿਉਂ ਨੀ ਪੈਸਾ 2 ਸਾਲ ਹੋਣ ਵਾਲੇ ਤੁਹਾਡੇ ਹੱਥ ਚ ਆਇਆ ਅਜੇ ਤੱਕ? ਕਿਉਂਕਿ ਧਰਾਤਲ ਤੇ ਕੰਮ ਵੱਲ ਧਿਆਨ ਘਟਿਆ, ਵਿਕਾਸ ਵੱਲ ਕੰਮ ਧਿਆਨ ਘਟਿਆ, ਤੇ ਆਪਣੀ ਮਸ਼ਹੂਰੀ ਲਈ ਦਿੱਤਰੇ ਦੀ ਨਿੱਕੀ ਜੀ ਗੱਲ ਕਰਕੇ ਲਾ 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 ਲਾ, ਨਿੱਕੀ ਜੀ ਮੀਟਿੰਗ ਕਰਕੇ ਲਾ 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 ਲਾ, ਸੋਸ਼ਲ ਮੀਡੀਆ ਰੱਖਿਆ, ਵੱਡੇ ਵੱਡੇ ਆਪਣੇ ਬੰਦੇ ਰੱਖ ਲਏ ਇਸ ਕੰਮ ਲਈ ਕਿ ਤੁਸੀਂ ਲਾਲਾ ਲਾਲਾ ਕਰੀ ਚਲੋ, ਗੱਲ ਨਹੀਂ ਥੱਲੇ ਡਿੱਗਣ ਦੇਣੀ। ਲੋਕਾਂ ਦੇ ਮਨ ਵਿੱਚ ਲੱਗੇ ਕਿ ਬਹੁਤ ਕੁਝ ਹੋ ਗਿਆ, ਧਰਾਤਲ ਤੇ ਕੁਝ ਹੋਵੇ ਜਾਂ ਨਾ ਹੋਵੇ, ਜੇ ਇਹ ਅਪਰੋਚ ਰਹੂਗੀ ਪੰਜਾਬ ਨੂੰ ਕੋਈ ਬਚਾਉਣ ਵਾਲਾ ਨਹੀਂ। ਇਹ ਆਖਰੀ ਮੌਕਾ ਸੀਗਾ ਜਿਸ 'ਚ ਨਵਜੋਤ ਸਿੰਘ ਸਿੱਧੂ ਨੇ ਵੀ ਆਪਣਾ ਕ੍ਰਿਟੀਸਿਜ਼ਮ ਕੀਤਾ ਆ, ਹੋਰਨਾਂ ਲੋਕਾਂ ਨੇ ਵੀ ਕਿਹਾ ਆ। ਸਿਰਫ ਤੇ ਸਿਰਫ ਇੱਕੋ ਹੀ ਗੱਲ ਆ ਕਿ ਹੁਣ ਆਪਾਂ ਇਕੱਲਾ ਗਵਰਨਰ ਦੇ ਨਾਲ ਪੰਗੇ ਲੈ ਕੇ ਆਪਣਾ ਟਾਈਮ ਵੇਸਟ ਨਾ ਕਰੀਏ। ਇਹਨਾਂ ਨੇ ਜਦੋਂ ਗਵਰਨਰ ਨੂੰ ਕਿਹਾ ਭਾਈ ਸਾਨੂੰ ਕੇਂਦਰ ਦੇ ਉੱਤੋਂ ਪੇਂਡੂ ਵਿਕਾਸ ਫੰਡ ਲੈ ਕੇ ਦਿਓ, ਅਸੀਂ ਤੇ ਸਾਡਾ 5,000 ਕਰੋੜ ਤੋਂ ਉੱਪਰ ਦਾ ਪੈਸਾ 3 ਸਾਲਾਂ ਦਾ ਫਸਿਆ ਹੋਇਆ, ਉਹ ਲੈ ਦੋਗੇ ਤੇ ਅਸੀਂ ਪਿੰਡਾਂ ਦੀਆਂ ਸੜਕਾਂ ਬਣਾਈਏ? ਇਹਨਾਂ ਨੇ ਅਰਥ ਵਿਵਸਥਾ ਦੀ ਗੱਲ ਤੇ ਇਹੋ ਹੀ ਹੁੰਦੀ ਹੈ ਨਾ ਕਿ ਪੈਸਾ ਹੋਊ ਤੇ ਤੁਹਾਡਾ ਕੋਈ ਖਰਚੇ ਹੋਣਗੇ। ਉਸ ਗੱਲ ਦੇ ਉੱਤੇ ਗੁਰਦੀਪ ਉਹਨੇ ਉਹਦਾ ਤੇ ਨੰਨਾ ਨਹੀਂ ਧਰਿਆ, ਗਵਰਨਰ ਕਿਹੜੇ ਘਾਟਿਆ ਬਨਵਾਰੀ ਲਾਲ ਪੁਰੋਹਿਤ, ਉਹਨਾਂ ਨੂੰ ਤੇ ਮੌਕਾ ਲੱਗਣਾ ਚਾਹੀਦਾ। ਕਹਿੰਦੇ ਪੈਸੇ ਕੇਂਦਰ ਵੱਲ ਤਾਂ ਬਾਅਦ ਚ ਆਉਣਗੇ ਤੁਹਾਡੇ ਕੋਲ, ਪਹਿਲਾਂ ਇਹ ਦੱਸੋ ਵੀ ਜਿਹੜਾ ਕਰਜ਼ਾ ਲਿਆ ਤੁਸੀਂ ਕਿੱਥੇ ਕਿੱਥੇ ਖਰਚਾ, ਮੈਨੂੰ ਪੂਰਾ ਹਿਸਾਬ ਦਿਓ। ਉਹ ਆਪਣਾ ਪੂਰਾ ਨਵਾਂ ਰੇੜਕਾ ਲਾ ਕੇ ਬਹਿ ਜਾਂਦੇ ਆ। ਹੁਣ ਪੰਜਾਬ ਦੇ ਹਿੱਤ ਵਿੱਚ ਜਾਂ ਪੰਜਾਬੀਆਂ ਦੇ ਹਿੱਤ ਵਿੱਚ, ਪੰਜਾਬ ਨੂੰ ਬਚਾਉਣ ਲਈ, ਪੰਜਾਬ ਨੂੰ ਦੁਬਾਰਾ ਸਸ਼ਕਤ ਕਰਨ ਲਈ ਉਹ ਕਿਸੇ ਦਾ ਏਜੰਡਾ ਨਹੀਂ ਹੈ, ਸਾਰੇ ਆਪੋ ਆਪਣੀ ਰਾਜਨੀਤੀ ਕਰ ਰਹੇ ਆ। ਤੇ ਝਾੜੂ ਵਾਲਿਆਂ ਤੋਂ ਜਿਹੜੀਆਂ ਉਮੀਦਾਂ ਸੀ ਉਹ ਉੱਥੇ ਤੋਂ ਮੈਨੂੰ ਤੇ ਲੱਗਦਾ ਪੂਰਾ ਤੇ ਕੀ ਉਤਰਨਾ, ਉੱਥੋਂ ਹੌਲੀ ਹੌਲੀ ਮੁੱਖ ਮੋੜ ਦੇ ਨਜ਼ਰ ਆ। ਪ੍ਰੋਫੈਸਰ ਸਾਹਿਬ ਤੁਸੀਂ ਦੱਸਿਆ ਕਿ ਜਿਵੇਂ ਮਸ਼ਹੂਰੀਆਂ ਕਰ ਕਰਕੇ, ਆਪਣੇ ਪਰਸਨਲ ਖਰਚੇ ਕਰ ਕਰਕੇ ਇਹਨਾਂ ਨੇ ਹੋਰ ਕਰਜ਼ਾ ਤਾਂ ਉਤਾਰਨਾ ਕੀ ਸੀ, ਹੋਰ ਪੰਜਾਬ ਦੇ ਸਿਰ ਕਰਜ਼ਾ ਚੜੀ ਜਾਂਦਾ। ਇਸ ਦੇ ਨਾਲ ਅਗਰ ਆਪਾਂ ਗੱਲ ਕਰੀਏ ਕਿ ਪੰਜਾਬ ਦੇ ਵਿੱਚ ਕੁਛ ਇੱਦਾਂ ਦੀਆਂ ਭਲਾਈ ਸਕੀਮਾਂ ਹੈਗੀਆਂ ਨੇ ਜਿਹਦੇ ਨਾਲ ਕਾਫੀ ਜ਼ਿਆਦਾ ਲੋਕਾਂ ਨੂੰ ਰਾਹਤ ਮਿਲਦੀ ਆ, ਜਿਹਨਾਂ ਦੇ ਗਰੰਟੀਆਂ ਦੀ ਆਪਾਂ ਗੱਲ ਕਰਦੇ ਹਾਂ ਵਾਰ ਵਾਰ, ਉਹ ਗਰੰਟੀਆਂ ਦੇ ਵਿੱਚ ਵੀ ਸੀ। ਸਿਹਤ ਦੀ ਗੱਲ ਕਰੀਏ, ਐਜੂਕੇਸ਼ਨ ਦੀ ਗੱਲ ਕਰੀਏ, ਸਿਹਤ ਦੀ ਗੱਲ ਕਰਦੇ ਹਾਂ ਤਾਂ ਆਯੁਸ਼ਮਾਨ ਇੱਕ ਜਿਹੜੀ ਯੋਜਨਾ ਸੀ ਪਹਿਲਾਂ, ਜਦੋਂ ਪੰਜਾਬ ਸਰਕਾਰ ਪਿਛਲੇ 2-3 ਸਾਲਾਂ ਦੀ ਗੱਲ ਆ ਕਿ ਸਰਕਾਰ ਜਦੋਂ ਭੁਗਤਾਨ ਨਹੀਂ ਕਰਦੀ ਸੀ, PGI ਨੇ ਮਨਾ ਕਰ ਦਿੱਤਾ ਸੀ ਕਿ ਅਸੀਂ ਪੰਜਾਬ ਦੇ ਪੇਸ਼ੈਂਟ ਨਹੀਂ ਲਵਾਂਗੇ, ਕਿਉਂਕਿ ਪੰਜਾਬ ਸਰਕਾਰ ਉਹਦੇ ਪੈਸੇ PGI ਨੂੰ ਨਹੀਂ ਪੇ ਕਰਦੀ ਸੀ। ਇਸੇ ਤਰੀਕੇ ਨਾਲ ਕਈ ਹੋਰ ਵੀ ਪੰਜਾਬ ਦੇ ਵਿੱਚ ਜਿਹੜੇ ਹੋਸਪਿਟਲਸ ਹੈਗੇ ਨੇ ਜਿਨ੍ਹਾਂ ਨੇ ਹਾਲੇ ਤੱਕ ਉਹ ਸਕੀਮ ਦੁਬਾਰਾ ਲਾਗੂ ਨਹੀਂ ਕੀਤੀ, ਲੋਕਾਂ ਦੇ ਵਾਸਤੇ ਉਹ ਕਾਰਡ ਬਣੇ ਹੋਏ ਨੇ ਜਿਹਦੇ ਤਹਿਤ 5 ਲੱਖ ਤੱਕ ਦਾ ਇਲਾਜ ਹੋ ਸਕਦਾ, ਪਰ ਸਰਕਾਰ ਜਦੋਂ ਸਮੇਂ ਸਿਰ ਭੁਗਤਾਨ ਨਹੀਂ ਕਰਦੀ ਤਾਂ ਉਹ ਜਿਹੜੇ ਹੋਸਪਿਟਲ ਨੇ ਮਰੀਜ਼ਾਂ ਨੂੰ ਲੈਣਾ ਬੰਦ ਕਰ ਦਿੱਤਾ ਉਹਨਾਂ ਨੇ। ਹੁਣ ਇੱਕ ਹੋਰ ਨਵੀਂ ਜਿਹੜੀ ਘਟਨਾ ਹੋਈ ਆ, ਨਵੀਂ ਜਿਹੜੀ ਹੈਗੀ ਆ, ਐਜੂਕੇਸ਼ਨ ਦੇ ਉੱਤੇ ਡਾਕਾ ਪੈਣ ਜਾ ਰਿਹਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ, ਜਿਹਦੇ ਵਿੱਚ ਪੰਜਾਬ ਯੂਨੀਵਰਸਿਟੀ ਪੰਜਾਬ ਸਰਕਾਰ ਦਾ ਆਪਣਾ ਹਿੱਸਾ ਹੈਗਾ, ਪੰਜਾਬ ਦੀ ਯੂਨੀਵਰਸਿਟੀ ਆ, ਪੰਜਾਬ ਸਰਕਾਰ ਫੰਡ ਦਿੰਦੀ ਆ। ਪਿਛਲੇ ਦਿਨਾਂ ਦੇ ਵਿੱਚ ਜਦੋਂ ਪੰਜਾਬ ਯੂਨੀਵਰਸਿਟੀ ਦੀਆਂ ਸਟੂਡੈਂਟ ਕੌਂਸਲ ਦੀਆਂ ਵੋਟਾਂ ਹੈਗੀਆਂ ਸੀ, ਉਹ ਤੋਂ ਪਹਿਲਾਂ 5-7 ਦਿਨ ਪਹਿਲਾਂ ਪੰਜਾਬ ਸਰਕਾਰ ਨੇ 48 ਕਰੋੜ ਰੁਪਇਆ ਹੋਸਟਲ ਬਣਾਉਣ ਲਈ ਦਿੱਤਾ ਸੀ। ਉਹ ਇਸ ਲਈ ਦਿੱਤਾ ਸੀ ਤਾਂ ਕਿ ਸਟੂਡੈਂਟ ਕੌਂਸਲ ਦੀਆਂ ਇਲੈਕਸ਼ਨਾਂ ਨੂੰ ਸਟੂਡੈਂਟ ਨੂੰ ਭਰਮਾਇਆ ਜਾ ਸਕੇ, ਉਹ ਇਲੈਕਸ਼ਨਾਂ ਜਿੱਤ ਸਕਣ। ਇਲੈਕਸ਼ਨਾਂ ਤਾਂ ਉਹਨਾਂ ਨਹੀਂ ਜਿੱਤੀਆਂ। ਇਸ ਤੋਂ ਬਾਅਦ ਹੁਣ ਪੰਜਾਬ ਯੂਨੀਵਰਸਿਟੀ ਨੇ ਇੱਕ ਹੋਰ ਫੈਸਲਾ ਲਿਆ, ਪੰਜਾਬ ਦੇ ਅਨੁਸੂਚਿਤ ਜਾਤੀਆਂ ਦੇ ਜਿਹੜੇ ਵਿਦਿਆਰਥੀ SC ਵਿਦਿਆਰਥੀ ਤੇ ਪੜ੍ਹਦੇ ਨੇ, ਜਿਹੜੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਦੇ ਅਧੀਨ ਪੈਸੇ ਐਡਮਿਸ਼ਨ ਲੈਂਦੇ ਨੇ ਜਿਹਦੇ 'ਚ ਉਹਨਾਂ ਦੀ ਫੀਸ ਨਹੀਂ ਲੱਗਦੀ ਹੈਗੀ, ਉਹਨਾਂ ਸਟੂਡੈਂਟਸ ਵਾਸਤੇ ਪੰਜਾਬ ਯੂਨੀਵਰਸਿਟੀ ਨੇ ਡਿਸੀਜਨ ਲਿਆ ਕਿ ਅਗਲੇ ਸਾਲਾਂ ਤੋਂ ਅਸੀਂ ਜਿਹੜਾ ਸਟੂਡੈਂਟ ਤੋਂ ਪੈਸੇ ਲਵਾਂਗੇ, ਕਿਉਂਕਿ ਪੰਜਾਬ ਸਰਕਾਰ ਪੈਸੇ ਨਹੀਂ ਦਿੰਦੀ ਹੈਗੀ। ਇਹਦਾ ਇਹੋ ਜਿਹਾ ਬੁਰਾ ਹਾਲ ਹੋ ਰਿਹਾ ਪ੍ਰੋਫੈਸਰ ਸਾਹਿਬ, ਜਿਹੜੇ ਲੋਕ ਬਦਲਾਅ ਲਈ ਬੜੇ ਕਾਹਲੇ ਸੀ, ਜਿਹਨਾਂ ਲੋਕਾਂ ਨੇ ਸਰਕਾਰ ਦੀ ਮਦਦ ਕੀਤੀ ਆ, 33-34% ਤੋਂ ਵੱਧ ਆਬਾਦੀ ਵਾਲੇ
ਪੋਪੂਲੇਸ਼ਨਾਂ ਦਲਿਤਾਂ ਦੀ ਪੰਜਾਬ ਦੇ ਵਿੱਚ, ਪਰ ਪੰਜਾਬ ਸਰਕਾਰ ਨੇ ਸਿਰਫ ਤੇ ਸਿਰਫ ਅੰਬੇਡਕਰ ਦੀਆਂ ਫੋਟੋਆਂ ਲਾ ਲਾ ਕੇ ਉਹਨਾਂ ਨੂੰ ਖੁਸ਼ ਕਰ ਦਿੱਤਾ। ਅੰਬੇਡਕਰ ਦੀ ਵਿਚਾਰਧਾਰਾ ਸੋਸ਼ਲ ਜਸਟਿਸ ਵਾਲੀ ਨੂੰ ਉਹ ਤਾਂ ਹੀ ਲਾਗੂ ਹੋਣੀ ਸੀ ਜੇ ਐਜੂਕੇਸ਼ਨ ਦੇ ਵਾਸਤੇ ਕੁਛ ਕੀਤਾ ਜਾ ਸਕਦਾ। ਦੇਖੋ ਪੰਜਾਬ ਯੂਨੀਵਰਸਿਟੀ ਨੂੰ ਤੇ ਸਾਰੇ ਚੰਬੜੀ ਗਏ ਆ, ਕਦੀ ਕਹਿੰਦੇ ਆ ਇਹ ਕੇਂਦਰੀ ਹੋ ਜਾਣੀ ਆ, ਕਦੀ ਕਹਿੰਦੇ ਆ ਕੁਰੂਕਸ਼ੇਤਰਾ ਦੇ ਕਾਲਜ ਇਹਦੇ ਨਾਲ ਲਾ ਦਿਓ, ਉਸ ਏਰੀਏ ਦੇ ਲਾ ਦਿਓ, ਅੰਬਾਲੇ ਵਗੈਰਾ ਦੇ ਜਿਹੜੇ ਕੁਰੂਕਸ਼ੇਤਰਾ ਯੂਨੀਵਰਸਿਟੀ ਨਾਲ ਲੱਗੇ ਹੋਏ, ਇੱਥੋਂ ਦੀਆਂ ਡਿਗਰੀਆਂ ਦੇ ਦਿਓ, ਉਹਦਾ ਰੌਲਾ ਪਿਆ, ਉਹ ਪਛਾਣ ਆਇਆ। ਹੁਣ ਨੌਰਥ ਕੌਂਸਲ ਦੀ ਮੀਟਿੰਗ ਆ, ਉੱਥੇ ਫਿਰ ਕਹਿੰਦੇ ਏਜੰਡਾ ਆਉਣਾ ਆ ਪੰਜਾਬ ਯੂਨੀਵਰਸਿਟੀ ਦਾ। ਪਤਾ ਇਹ ਇੱਕ ਕਿਸਮ ਦੇ ਦਿਨ ਖਤਰਨਾਕ ਜੇ ਡਾਵਾਡੋਲ ਕਰਨ ਵਾਲੇ ਪੰਜਾਬ ਯੂਨੀਵਰਸਿਟੀ ਨੂੰ, ਔਰ ਇਸ ਦੇਸ਼ ਦੀਆਂ ਸਭ ਤੋਂ ਚਾਰ ਪੁਰਾਣੀਆਂ ਇਤਿਹਾਸਿਕ ਯੂਨੀਵਰਸਿਟੀਆਂ ਚੋਂ ਇੱਕ ਹੈਗੀ ਪੰਜਾਬ ਯੂਨੀਵਰਸਿਟੀ। ਇਸ ਪੂਰੇ ਰੀਜਨ ਦੇ ਵਿੱਚ ਜਿੰਨੀਆਂ ਯੂਨੀਵਰਸਿਟੀਆਂ ਬਣੀਆਂ ਉਹਨਾਂ ਦੀ ਮਾਂ ਯੂਨੀਵਰਸਿਟੀ, ਮਦਰ ਯੂਨੀਵਰਸਿਟੀ ਮੰਨੀ ਜਾਂਦੀ, ਕਿਉਂਕਿ ਇਹ ਚੋਂ ਪੜ੍ਹ ਪੜ੍ਹ ਕੇ ਬਾਕੀ ਸਭ ਜਗ੍ਹਾ ਵਾਈਸ ਚਾਂਸਲਰ ਬਣੇ, ਪ੍ਰੋਫੈਸਰ ਬਣੇ, ਹੋਰ ਜਗ੍ਹਾ ਤੇ ਗਏ ਲੋਕ, ਤੇ ਜੇ ਉਹਦਾ ਹਾਲ ਹੀ ਕਰ ਦਿੱਤਾ ਇਹ ਤੇ ਬੜੀ ਅਫਸੋਸ ਵਾਲੀ ਗੱਲ। ਉਹਦੇ ਚ ਖਾਸ ਕਰਕੇ ਦੇਖੋ ਗਵਰਨਮੈਂਟ ਸੈਕਟਰ ਦਾ ਮਤਲਬ ਹੀ ਇਹ ਹੈ ਕਿ ਉੱਥੇ ਫੀਸਾਂ ਲਿਮਿਟਡ ਆ, ਉੱਥੇ ਸੇਵਾ ਲਈ, ਸਮਾਜਿਕ ਡਿਊਟੀ ਲਈ ਜਾਂ ਸਰਕਾਰ ਦੀ ਇੱਕ ਜਿਹੜੀ ਲੋਕਾਂ ਪ੍ਰਤੀ ਡਿਊਟੀ ਆ ਕਿ ਉਹਨਾਂ ਨੂੰ ਸਸ਼ਕਤ ਕਰਨਾ, ਸਿੱਖਿਅਤ ਕਰਨਾ ਜਾਂ ਉਹਨਾਂ ਦੀ ਸਿਹਤ ਦਾ ਖਿਆਲ ਰੱਖਣਾ, ਉਹ ਇੱਕ ਕਿਸੇ ਵੀ ਡੈਮੋਕਰੇਸੀ, ਮਰੀ ਟੁੱਟੀ ਭੱਜੀ ਡੈਮੋਕਰੇਸੀ ਵੀ ਉਹ ਉਨਾ ਕੁ ਕੰਮ ਕਰਦੀ ਹੈ। ਪਾਣੀ ਹੋਇਆ, ਸੜਕ ਹੋਈ, ਬਿਜਲੀ ਹੋਈ, ਇੰਨਾ ਕਿਤੇ ਕੰਮ ਕਰਨੇ ਪੈਂਦੇ ਆ। ਉਹ ਉਹਨਾਂ ਤੋਂ ਵੀ ਸਾਰਾ ਕੁਝ ਮੁਨਕਰ ਜਿਹੜਾ ਐਜੂਕੇਸ਼ਨ ਤੋਂ ਵੀ ਹੋ ਰਿਹਾ, ਔਰ ਖਾਸ ਕਰਕੇ ਦਲਿਤ ਦਾ ਜਿਹੜੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਆ ਉਹਨਾਂ ਦਾ ਜਵਾਬ ਇਸ ਕਰਕੇ ਮਿਲ ਜਾਣਾ ਕਿ ਪੰਜਾਬ ਸਰਕਾਰ ਪੈਸੇ ਹੀ ਨਹੀਂ ਦੇ ਰਹੀ ਜਿਹੜਾ ਡਿਊ ਬਣਦਾ ਹੈ। ਇੰਸਟੀਟਿਊਸ਼ਨ ਲਈ ਇਹ ਬੜਾ ਆਰਾਮ ਨਾਲ ਕਹਿਣਾ ਸੌਖਾ ਹੋ ਜਾਂਦਾ, ਕਿਉਂਕਿ ਉਹਨਾਂ ਦਾ ਕਿਹੜਾ ਕੋਈ ਆਪਣਾ ਬੱਚਾ ਉਸ ਕਿਸਮ ਦਾ ਹੈ ਜਿਹਨੇ ਅਫੈਕਟ ਹੋਣਾ। ਉਹਨਾਂ ਨੇ ਫੈਸਲਾ ਲੈਣਾ, ਤੁਹਾਨੂੰ ਜੀ ਪੈਸੇ ਨਹੀਂ ਮਿਲੇ ਪਿਛਲੇ 2-3 ਸਾਲ ਤੋਂ, ਇਸ ਕਰਕੇ ਅਸੀਂ ਤੇ ਗਾਂ ਤੋਂ ਫੀਸਾਂ ਲਵਾਂਗੇ। ਉਹ ਉਹਨਾਂ ਦਾ ਇੱਕ ਸਰਕਾਰ ਦੇ ਉੱਤੇ ਦਬਾਅ ਪਾਉਣ ਦਾ ਦਾਅਵੇ 'ਚ ਵੀ ਹੋ ਸਕਦਾ, ਤਾਂ ਕਿ ਇੱਥੋਂ ਦੇ ਦਲਿਤ ਬੱਚੇ, ਅੰਬੇਦਕਰ ਸਟੂਡੈਂਟ ਐਸੋਸੀਏਸ਼ਨ, ਤੁਸੀਂ ਉਹਨਾਂ ਦੇ ਨਾਲ ਰਹੇ ਆ, ਹੋਰ ਵੀ ਕਈ ਕਿਸਮ ਦੇ ਇੱਥੇ ਜਥੇਬੰਦੀਆਂ ਹੈਗੀਆਂ, ਉਹ ਇਸ ਗੱਲ ਦਾ ਮੁੱਦਾ ਬਣਾ ਕੇ ਰੌਲਾ ਪਾਉਣ, ਸਰਕਾਰ ਤੇ ਦਬਾਅ ਬਣੇ। ਜਿਵੇਂ ਪ੍ਰੋਫੈਸਰ ਅਰਵਿੰਦ ਨੇ ਕਿਹਾ ਸੀਗਾ, ਸਰਕਾਰ ਬਾਰ ਬਾਰ ਵਾਅਦੇ ਕਰਦੀ ਹੈ ਯੂਨੀਵਰਸਿਟੀ ਨੂੰ ਪੈਸੇ ਨਹੀਂ ਦੇ ਰਹੀ, ਤੇ ਤੁਸੀਂ ਹੁਣ ਆਪਣਾ ਫੈਸਲਾ ਆਪ ਕਰ ਲਓ। ਤੇ ਸਾਰੇ ਟੀਚਰਾਂ ਨੇ, ਸਟੂਡੈਂਟ ਨੇ ਹੜਤਾਲ ਕੀਤੀ ਤੇ 3 ਮਹੀਨਿਆਂ ਦੇ ਪੈਸੇ ਪੰਜਾਬੀ ਯੂਨੀਵਰਸਿਟੀ ਨੂੰ ਮਿਲੇ ਸੀ। ਉਹੀ ਹਾਲਤ ਤੁਹਾਡੇ ਮੈਨੂੰ ਬਣਦੀ ਲੱਗ ਰਹੀ ਹੈ ਕਿ ਖਾਸ ਕਰਕੇ ਜਿਹੜੇ ਦਲਿਤ ਵਿਦਿਆਰਥੀ ਆ, ਦੂਜੇ ਵੀ ਇਕੱਲੇ ਦਲਿਤ ਦਾ, ਕਿਉਂਕਿ ਇਹ ਕੋਈ ਇਹ ਇਕੱਲਾ ਇੱਕ ਸੈਕਸ਼ਨਲ ਮਾਮਲਾ ਨਹੀਂ, ਇਹ ਸਮਾਜ ਦਾ ਮਾਮਲਾ, ਲੋਕਾਂ ਦੀ ਜਿਹੜੇ ਇੱਕ ਵੱਡੇ ਸੈਕਸ਼ਨ ਨਾਲ ਲਗਾਤਾਰ ਇਤਿਹਾਸਿਕ ਤੌਰ ਤੇ ਇੱਕ ਬੇਇਨਸਾਫੀ ਹੁੰਦੀ ਰਹੀ ਹੈ, ਅਨਿਆਂ ਹੁੰਦਾ ਰਿਹਾ, ਤੇ ਉਸ ਨੂੰ ਅਨਿਆਂ ਨੂੰ ਨਿਆਂ ਦੇ ਵਿੱਚ ਬਦਲਣ ਦਾ ਫੈਸਲਾ, ਤੇ ਜਿਨ੍ਹਾਂ ਨੇ ਕੀਤਾ ਉਹਨਾਂ ਦੀ ਜ਼ਿੰਮੇਵਾਰੀ ਵੀ ਤਾਂ ਬਣਦੀ ਹੈ ਨਾ ਜਿਨ੍ਹਾਂ ਨੇ ਅਨਿਆਂ ਕੀਤਾ। ਇਸ ਲਈ ਸਭ ਦੀ ਜ਼ਿੰਮੇਵਾਰੀ ਹੈਗੀ ਕਿ ਅਸੀਂ ਇਸ ਗੱਲ ਲਈ ਆਵਾਜ਼ ਉੱਚੀ ਕਰੀਏ। ਤੁਹਾਨੂੰ ਵੀ, ਤੁਸੀਂ ਤੇ ਯੂਨੀਵਰਸਿਟੀ ਨਾਲ ਇੰਟਚ ਰਹਿੰਦੇ ਗੁਰਦੀਪ ਜੀ, ਇਸ ਨੂੰ ਬੜਾ ਸੀਰੀਅਸਲੀ ਲੈਣਾ ਚਾਹੀਦਾ। ਤੁਹਾਨੂੰ ਯਾਦ ਹੈ ਕਿ ਜਦੋਂ ਉਹ ਜਿਹੜੇ ਨਾਭੇ ਵਾਲੇ ਮਿਨਿਸਟਰ ਹੁੰਦੇ ਸੀ ਕਾਂਗਰਸ ਦੇ ਵਿੱਚ, ਸਾਧੂ ਸਿੰਘ ਧਰਮਸੋਤ, 63 ਕਰੋੜ ਦਾ ਇਹਨਾਂ ਮੈਟ੍ਰਿਕ ਪੋਸਟ ਮੈਟ੍ਰਿਕ ਸਕਾਲਰਸ਼ਿਪ ਜਿਹੜੇ ਦਲਿਤਾਂ ਦੇ ਸੀਗੇ ਉਹਨਾਂ ਦਾ ਰੌਲਾ ਪੈ ਗਿਆ ਸੀ ਵਿੱਚੋਂ ਘਪਲੇ ਦਾ। ਉਹਨਾਂ ਨੇ ਆਪਣੇ ਸਰਕਾਰੀ IAS ਅਫਸਰ ਨੇ ਰਿਪੋਰਟ ਕਰਕੇ ਦਿੱਤਾ ਸੀਗਾ ਕਿ ਉੱਥੇ ਸਾਨੂੰ ਜਾਅਲੀ ਕਾਲਜਾਂ ਦੇ ਨਾਂ ਦੇ ਉੱਤੇ ਬਿੱਲ ਬਣੇ ਦਿਖੇ ਆ ਜਿਹੜੇ ਕਿ ਬੱਚੇ ਨਹੀਂ ਆ, ਜਾਂ ਕਈ ਕਈ ਵਾਰੀ ਉਹਨਾਂ ਬੱਚਿਆਂ ਦੇ ਨਾਂ ਤੇ ਸਕਾਲਰ, ਜਿਹੜੀ ਕਾਫੀ ਘਪਲਾ ਪ੍ਰਾਈਵੇਟਾਂ ਨੇ ਕੀਤਾ ਸੀ। ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਵੀ, ਤੁਹਾਨੂੰ ਯਾਦ ਆ ਕਿ ਡਿਗਰੀਆਂ ਦੇਣੀਆਂ ਬੰਦ ਕਰਤੀਆਂ ਸੀਗੀਆਂ, ਕਿ ਅਸੀਂ ਡਿਗਰੀ ਰਿਲੀਜ਼ ਨਹੀਂ ਕਰਾਂਗੇ ਜਦ ਤੱਕ ਸਰਕਾਰ ਸਾਨੂੰ ਪੈਸੇ ਨਹੀਂ ਦੇ। ਵੀ ਉਹਦੇ ਚ ਬੱਚਿਆਂ ਦਾ ਕੀ ਕਸੂਰ ਆ? ਫਿਰ ਉਹ ਕੋਰਟ ਨੇ ਜਿਹੜਾ ਝਾੜ ਪਾਈ ਕਿ ਸ਼ਰਮ ਕਰੋ ਕੁਛ ਯਾਰ,
ਉਹਨਾਂ ਨੂੰ ਜੇ ਆਪਾਂ ਪੜ੍ਹਾ ਦਿੱਤਾ ਸਰਕਾਰ ਨੇ ਤੇ ਉਹਨਾਂ ਦਾ ਕੀ ਕਸੂਰ? ਸਰਕਾਰ ਕੋਲ ਜਿਹੜੇ ਪੈਸੇ ਲੈਣੇ ਤੁਸੀਂ ਕਰੋ, ਤੁਹਾਡੇ ਚ ਦਮ ਖਮ ਨਹੀਂ ਹੈਗਾ ਸਰਕਾਰ ਨੂੰ ਕੁਛ ਕਹਿਣ ਦਾ, ਤੇ ਤੁਸੀਂ ਜਿੱਥੇ ਤੁਹਾਡਾ ਦਮ ਲੱਗਦਾ ਤੁਸੀਂ ਬੱਚਿਆਂ ਦੀਆਂ ਡਿਗਰੀਆਂ ਰੋਕ ਦੋਗੇ। ਇਹ ਨਹੀਂ ਹੋਊਗਾ, ਤੁਸੀਂ ਕਿਸੇ ਦੇ ਕੈਰੀਅਰ ਨੂੰ ਤਬਾਹ ਨਹੀਂ ਕਰ ਸਕਦੇ। ਉਹ ਹਾਲਤ ਹੁਣ ਫਿਰ ਇਸ ਪ੍ਰੀਮੀਅਰ ਯੂਨੀਵਰਸਿਟੀ ਦੇ ਵਿੱਚ, ਨਾਮੀ ਖਾਮੀ ਯੂਨੀਵਰਸਿਟੀ ਵਿੱਚ ਬਣਨ ਨੂੰ ਆ ਰਹੀ ਹੈ, ਟਕਰਾਅ ਵਾਲੀ ਗੱਲ ਬਣੂਗੀ ਮੈਨੂੰ ਤੇ ਲੱਗਦਾ, ਕਿਉਂਕਿ ਇਹ ਛੋਟੀ ਗੱਲ ਨਹੀਂ ਹੈ। ਇੰਨੇ ਬੱਚਿਆਂ ਦਾ ਭਵਿੱਖ, 17,000 ਬੱਚੇ ਆ ਇੱਥੇ, ਰਿਜ਼ਰਵੇਸ਼ਨ ਦੇ ਹਿਸਾਬ ਨਾਲ ਤੁਸੀਂ ਮੇਰੇ ਨਾਲ ਜ਼ਿਆਦਾ ਜਾਣਦੇ ਆ ਕਿ ਕਿੰਨੇ ਬੱਚੇ, ਖਾਸ ਕਰਕੇ ਬਹੁਤ ਸਾਰੀਆਂ ਉਹ 'ਚ ਬੱਚੀਆਂ ਜਿਹੜੀਆਂ ਅਫੈਕਟ ਹੋਣਗੀਆਂ। ਔਰ ਚਾਹੀਦਾ ਇਹ ਹੈ ਕਿ ਹੁਣ ਇਸ ਗੱਲ ਦੇ ਉੱਤੇ ਸਰਕਾਰ ਇੱਕ ਇਸ ਫੈਸਲੇ ਤੋਂ ਬਾਅਦ ਜ਼ਰੂਰ ਤੁਰੰਤ ਇਸ ਗੱਲ 'ਤੇ ਤਵੱਜੋ ਦੇਵੇ। ਔਰ ਖਾਸ ਕਰਕੇ ਹਰਪਾਲ ਸਿੰਘ ਚੀਮਾ ਜਿਹੜੇ ਖੁਦ ਇੱਕ ਉਸ ਰਿਜ਼ਰਵ ਕੈਟੇਗਰੀ 'ਚੋਂ ਆਉਂਦੇ ਹੈ, ਉਹਨਾਂ ਨੂੰ ਵੱਧ ਤੇ ਕੋਈ ਦਰਦ ਸਮਝ ਨਹੀਂ ਸਕਦਾ ਹੈ। ਉਹ ਖੁਦ MA ਆ, ਇਕਨੋਮਿਕਸ ਦੀ ਮੇਰਾ ਖਿਆਲ MA, ਇਸੇ ਕਰਕੇ ਉਹਨਾਂ ਨੂੰ ਫਾਈਨੈਂਸ ਮਿਨਿਸਟਰ ਵੀ ਬਣਾਇਆ। ਉਹਨਾਂ ਨੂੰ ਭਗਵੰਤ ਮਾਨ 'ਤੇ ਪ੍ਰਵੇਲ ਕਰਨਾ ਚਾਹੀਦਾ ਕਿ ਤੁਸੀਂ ਉਹ ਰਾਘਵ ਚੱਡੇ ਵਾਲੇ ਜਿਹੜੇ ਖਰਚੇ ਕਰ ਲਏ, ਬਥੇਰੇ ਕਰ ਲਏ ਰਾਘਵ ਚੱਡੇ ਵਾਲੀ, ਅਤੇ ਪਤਾ ਨਹੀਂ ਇਹਨਾਂ ਨੂੰ ਵੈਸੇ ਰਾਜਨੀਤਿਕ ਲੋਕਾਂ ਨੂੰ ਗੁਰਦੀਪ ਇਹਨਾਂ ਦੀ ਖੋਤੇ ਜਿੱਡੀ ਜਾਂ ਤੁਸੀਂ ਕਹਿ ਲਓ ਗੈਂਡੇ ਜਿੱਡੀ ਮੋਟੀ ਸਕਿਨ ਹੁੰਦੀ, ਇਹਨਾਂ ਨੂੰ ਕੋਈ ਅਸਰ ਨਹੀਂ ਹੁੰਦਾ। ਜਿਹੜੇ ਕਮਰੇ ਉੱਥੇ ਬੁੱਕ ਕੀਤੇ ਆ ਉਹ 10-10 ਲੱਖ ਰੁਪਈਆ ਇੱਕ ਦਿਨ ਦਾ, ਇੱਕ ਕਮਰੇ ਦਾ, ਯਾਨੀ ਇੱਕ ਰਾਤ ਦਾ ਜਾਂ ਇੱਕ ਦਿਨ ਦਾ, 24 ਘੰਟੇ ਦਾ, ਇੰਨਾ ਕਿਰਾਇਆ ਦੇ ਕੇ ਬਰਾਤੀ ਆਏ ਆ, ਬੜੇ ਬੜੇ ਸਟਾਰ ਜੇ ਉਹ। ਭਾਈ ਇਹ ਤੁਹਾਡਾ ਹੈਗਾ, ਉਹਨੂੰ ਕਹੋ ਤਾਂ ਕੋਈ ਸਧਾਰਨ ਕਰੇ, ਕੋਈ ਪੈਸਾ ਗਰੀਬਾਂ ਲਈ ਵੰਡ ਦਿੰਦੇ। ਕੀ ਕੀਤਾ ਤੁਸੀਂ ਇਹ? ਤੁਸੀਂ ਗਰੀਬਾਂ ਨੂੰ ਤੇ ਪੈਸੇ ਨਹੀਂ ਦੇ ਰਹੇ, ਜਿਹੜੇ ਸਰਕਾਰੀ ਪੈਸੇ ਦੇਣੇ ਆ ਉਹ ਤੁਹਾਡੇ ਕੋਲ ਹੈ ਨਹੀਂ, ਆਪਣੇ ਤੇ ਖਰਚਾ ਕਰ ਲਈ, ਕਿਤੇ ਉਹਨਾਂ ਦੇ ਹਾਲ ਚੱਲਣ ਡਏ ਰਾਘਵ ਚੱਡੇ ਦੇ? ਕਿੱਥੋਂ ਪੈਸੇ ਆਏ ਆਈ ਨੇ? ਲੋਕਾਂ ਨੇ ਉਹਨਾਂ ਦੀ ਹਿਸਟਰੀ ਦਿੱਤੀ ਆ ਕਿ ਬੜੇ ਸਧਾਰਨ ਸੀ, ਉਹਦਾ ਆਪਣਾ ਇਨਕਮ ਟੈਕਸ ਜਿਹੜੀ ਆਪਣੀ ਰਿਟਰਨ ਵੀ ਬੜੀ ਆ, ਬੜੇ ਥੋੜੇ ਆ, ਕਿੱਥੋਂ ਇੰਨੇ ਲੱਖਾਂ ਕਰੋੜਾਂ ਰੁਪਈਆ ਅਚਾਨਕ ਆ ਕੇ ਵਰਸ਼ਾ ਹੋ ਗਈ ਹੈ? ਇਹ ਲੋਕ ਸਾਰਾ ਦੇਖ ਰਹੇ ਆ ਕਿ ਤੁਸੀਂ ਇੱਕ ਪਾਸੇ ਇੰਨੀਆਂ ਵੱਡੇ ਜਸ਼ਨ ਮਨਾ ਰਹੇ ਆ, ਵੱਡੇ ਪੱਧਰ ਦੇ ਉੱਤੇ ਖਰਚੇ ਕਰ ਰਹੇ ਆ, ਕਰੋੜਾਂ ਤੋਂ ਕਰੋੜਾਂ ਖਰਚੇ ਕਰ ਰਹੇ ਆ, ਔਰ ਦੂਜੇ ਪਾਸੇ ਲੋਕਾਂ ਨੂੰ ਉਹਨਾਂ ਦਾ ਮੁੱਢਲਾ ਅਧਿਕਾਰ ਜਿਹੜਾ ਸਿੱਖਿਆ ਦਾ, ਖਾਸ ਕਰ ਦਲਿਤਾਂ ਬੱਚੀਆਂ ਤੇ ਬੱਚਿਆਂ ਦਾ, ਉਹਦੇ ਤੋਂ ਵੀ ਵਿਰਵੇ ਕਰ ਰਹੇ ਆ। ਤੁਹਾਨੂੰ ਨੀਂਦ ਕਿਵੇਂ ਆਉਂਦੀ ਆ? ਇਹ ਕਿਹੜੇ ਆਮ ਆਦਮੀ ਆ, ਕਿਹੜੇ ਝਾੜੂ ਵਾਲੇ ਆ? ਇਹ ਤੇ ਇੱਕ ਕਿਸਮ ਦੇ ਨਵੇਂ ਹੀ ਸਾਨੂੰ ਫਰੋਡ ਲੱਗਦੇ ਹੈ। ਇਸ ਲਈ ਪੰਜਾਬ ਸਰਕਾਰ ਨੂੰ ਸਾਨੂੰ ਅਸੀਂ ਵਧਾਈ ਦਿੰਦੇ ਹਾਂ, ਖੁਸ਼ੀ ਜੀਵਨ ਹੋਵੇ ਰਾਘਵ ਚੱਡੇ ਦਾ ਤੇ ਇਹਨਾਂ ਦਾ ਸਾਰਾ ਵਿਆਹਿਕ ਜੀਵਨ, ਸਾਨੂੰ ਉਹਦੇ ਨਾਲ ਕੋਈ ਦਿੱਕਤ ਨਹੀਂ। ਸਾਨੂੰ ਦਿੱਕਤ ਆ ਕਿ ਗਰੀਬ ਦੇ ਢਿੱਡ ਦੀ ਵੀ ਅੱਗ ਜਿਹੜੀ ਆ ਉਹ ਬੁੱਝਣੀ ਚਾਹੀਦੀ ਆ। ਤੁਸੀਂ ਆਪਣੇ ਤੇ ਐਸ਼ੋ ਇਸ਼ਰਤ ਜਿਹੜੀ ਕਰਨੀ ਆ ਉਹਨਾਂ ਨੂੰ ਤੇ ਉਹ ਤਾਂ ਅਸੀਂ ਨਹੀਂ ਰੋਕ ਸਕਦੇ, ਪਰ ਜੇ ਤੁਸੀਂ 2 ਨੰਬਰੀ ਪੈਸੇ ਇਕੱਠੇ ਕਰਕੇ ਗੁਲਛੜੇ ਉਡਾਓਗੇ ਤਾਂ ਉਹ ਲੋਕਾਂ ਦੀ ਅੱਖ ਦੇਖਦੀ ਆ, ਉਹ ਫਿਰ ਪਾਈ ਪਾਈ ਦਾ ਹਿਸਾਬ ਵੀ ਮੰਗਣਗੇ। ਪ੍ਰੋਫੈਸਰ, ਇੱਕ ਜਿਹੜਾ ਬ੍ਰਿਜਭੂਸ਼ਣ ਸੀ, ਬ੍ਰਿਜਭੂਸ਼ਣ ਸਰਨ ਸਿੰਘ ਜੀ, ਇਸ ਦੇ ਉੱਤੇ ਸੈਕਸ਼ੂਅਲ ਹਰਾਸਮੈਂਟ ਦੇ ਜਿਹੜੇ ਇਲਜ਼ਾਮ ਸੀ, ਸਾਡੀ ਮਹਿਲਾ ਪਹਿਲਵਾਨ ਸੀ, ਉਹਨਾਂ ਨੇ ਇਲਜ਼ਾਮ ਲਗਾਏ ਸੀ, ਉਸ ਤੋਂ ਬਾਅਦ ਉਹਨਾਂ ਨੇ ਪ੍ਰੋਟੈਸਟ ਵੀ ਕੀਤਾ ਸੀ, ਕੋਰਟ 'ਚ ਮਾਮਲਾ ਗਿਆ ਸੀ, ਅਤੇ ਹੁਣ ਖੁਦ ਪੁਲਿਸ ਕਹਿ ਰਹੀ ਆ ਕਿ ਬ੍ਰਿਜਭੂਸ਼ਣ ਸਰਨ ਸਿੰਘ ਕਦੇ ਵੀ ਕੋਈ ਮੌਕਾ ਨਹੀਂ ਛੱਡਦੇ ਸੀ ਜਿਹੜਾ ਸੈਕਸ਼ੂਅਲ ਹਰਾਸਮੈਂਟ ਵਾਲਾ। ਪ੍ਰੋਫੈਸਰ, ਉਹਦੀ ਕੀ ਹੋਰ ਚੀਜ਼ਾਂ ਸਾਹਮਣੇ ਆਈ? ਦੇਖੋ, ਬੜੀ ਇਹ ਚੰਗੀ ਗੱਲ ਲੱਗੀ ਜਿਸ ਤਰ੍ਹਾਂ ਲੋਕਾਂ ਦਾ ਮੋਟਾ ਮੋਟਾ ਮਾੜਾ ਮੋਟਾ ਇੰਡੀਅਨ ਜਿਹੜਾ ਸਿਸਟਮ ਉਹ 'ਚ ਭਰੋਸਾ ਬਣਦਾ। ਗੱਲ ਇੱਦਾਂ ਕਿ ਜਿਹੜੀ ਪੁਲਿਸ ਦੀ, ਪੁਲਿਸ ਨੇ ਇਨਕੁਆਇਰੀ ਕਰਨੀ ਸੀ ਉਹਨਾਂ ਦੋਸ਼ਾਂ ਦੀ, ਦਿੱਲੀ ਪੁਲਿਸ ਨੇ ਜਿਹੜੀ ਕੋਰਟ ਦੇ ਵਿੱਚ ਰਿਪੋਰਟ ਸਬਮਿਟ ਕੀਤੀ ਆ, ਉਹਦੇ ਵਿੱਚ ਇਹ ਸਾਰੇ ਖੁਲਾਸੇ ਹੋਏ ਆ ਕਿ ਭਾਈ ਇਹ ਤੇ ਬੜਾ ਵਲਪਚੂਅਸ ਜਿਹਨੂੰ ਕਹਿੰਦੇ ਆ ਨਾ, ਉਸ ਕਿਸਮ ਦਾ ਸੈਕਸ਼ੂਅਲ ਹਰਾਸਮੈਂਟ ਦਾ, ਤੇ ਇਹ ਕੋਈ ਵੀ ਜਿੱਥੇ ਵੀ ਇਹਨੂੰ ਮੌਕਾ ਲੱਗਦਾ ਸੀਗਾ ਇਹ ਪਾਉਂਸ ਕਰਦਾ ਸੀਗਾ, ਇਹ ਉਸ ਕਿਸਮ ਦਾ ਆਪਣੀ ਮਨ ਮਰਜ਼ੀਆਂ ਕਰਨ ਤੋਂ ਰੋਕਦਾ ਨਹੀਂ ਸੀ।
ਕਿਉਂਕਿ ਉਹਨਾਂ ਦੀ ਜਿਹੜੀ ਮਾਨਸਿਕਤਾ, ਉਹ ਖੁਦ ਕਹਿੰਦਾ ਜਿਹਨਾਂ ਬੰਦਿਆਂ ਨੇ ਮਰਡਰ ਕੀਤੇ ਹੋਏ, ਗੁੰਡਾਗਰਦੀ ਵਾਲੀ ਮਾਨਸਿਕਤਾ ਹੋਏ, ਦੋ ਨੰਬਰੀਆਂ ਕੰਮਾਂ ਵਾਲੀ ਮਾਨਸਿਕਤਾ ਹੋਏ, ਤੇ ਉਹਨਾਂ ਨੂੰ ਦੂਜਿਆਂ ਦੀਆਂ ਬੱਚੀਆਂ ਦੀ ਕੋਈ ਇੱਜ਼ਤ ਮਾਣਦਾ ਥੋੜੀ, ਉਹਨਾਂ ਨੂੰ ਆਪਣੀ ਇੱਜ਼ਤ ਦਾ ਵੀ ਨਹੀਂ ਕੋਈ ਹੁੰਦਾ, ਉਹਨਾਂ ਨੂੰ ਤਾਂ ਦਾਦਾਗਰੀ ਦਾ ਹੁੰਦਾ ਕਿ ਸਾਡੀ ਮਸਲ ਪਾਵਰ ਜੋ ਸਾਡੀ ਚੱਲਣੀ ਚਾਹੀਦੀ ਹੈ। ਤੇ ਉਹਨਾਂ ਇਹੋ ਜਿਹੇ ਬੰਦਿਆਂ ਨੂੰ ਜਿਹੜੇ ਇਸ ਕਿਸਮ ਦੇ ਦਾਦਾਗਿਰੀ ਵਾਲੇ ਬੰਦੇ ਹੋਣ, ਗੁੰਡਾਗਰਦੀ ਮਾਨਸਿਕਤਾ ਵਾਲੇ ਬੰਦੇ ਹੋਣ, ਉਹਨਾਂ ਨੂੰ ਤੁਸੀਂ ਬੱਚੀਆਂ ਦੀ ਸਪੋਰਟਸ ਦੇ ਉੱਤੇ ਇੰਚਾਰਜ ਲਾ ਦੋਗੇ, ਇਹ ਤੇ ਇਹਦੇ ਇਹਦੇ ਬਹੁਤ ਹੀ ਆ ਕਿ ਬਘਿਆੜ ਨੂੰ ਬੱਕਰੀਆਂ ਦੀ ਰਾਖੀ ਬਿਠਾਲਣ ਵਾਲੀ ਗੱਲ ਆ, ਇਹ ਕਿਹੜਾ ਕੰਮ ਸੀਗਾ ਸਰ? ਇੰਨਾ ਪ੍ਰੋਟੈਸਟ ਹੋ ਗਿਆ, ਇੰਨਾ ਉੱਥੇ ਕਿਸਾਨ ਗਏ, ਅਸੀਂ ਵੀ ਗਏ, ਤੁਸੀਂ ਵੀ ਗਏ, ਸਾਰੇ ਲੋਕ ਉੱਥੇ ਜਾ ਕੇ ਉਹਨਾਂ ਦੇ ਨਾਲ ਲੜਕੀਆਂ ਦੇ ਖੜੇ ਹੋਏ, ਮਹੀਨਿਆਂ ਭਰ ਉਹ ਪ੍ਰੋਟੈਸਟ ਚੱਲਦਾ ਰਿਹਾ, ਪਰ ਉਹਨੂੰ ਬੰਦੇ ਨੂੰ ਨਹੀਂ ਹਟਾਇਆ। ਇਹਨਾਂ ਦਾ MP ਹੈ, ਕੀ ਗੱਲ, ਇਹ ਇੰਨੇ ਲਾਡਲੇ ਹੋ ਗਏ BJP ਨੂੰ ਕਿ ਉਹਨਾਂ ਗੁੰਡਿਆਂ ਤੋਂ ਬਗੈਰ ਕੋਈ ਤੁਹਾਡਾ ਦਮਖਮ ਨਹੀਂ ਹੈ, ਕੋਈ ਚੱਲਦੀ ਨਹੀਂ, ਸਰਕਾਰ ਨਹੀਂ ਚੱਲਦੀ, ਕਿੰਨਾ ਕੁ ਘਾਟਾ ਪੈਣਾ ਸੀ। ਆਹ ਤੁਹਾਡੇ ਇਸੇ ਤਰੀਕੇ ਨਾਲ ਇੱਥੇ ਦੇ ਜਿਹੜੇ ਮਿਨਿਸਟਰ ਹੈਗੇ, ਪਹਿਲਾਂ ਸਪੋਰਟਸ ਮਿਨਿਸਟਰ ਸੀ ਹਰਿਆਣੇ ਦੇ ਖੱਟੜ ਸਰਕਾਰ ਦੇ, ਉਹਨਾਂ ਦਾ ਨਾਮ ਮੈਂ ਭੁੱਲ ਗਿਆ, ਕੀ ਨਾਂ ਸੀ? ਸੰਦੀਪ ਸਿੰਘ, ਉਹਨਾਂ ਨੂੰ ਵੀ ਨਹੀਂ ਹਟਾਇਆ ਅਜੇ ਤੱਕ। ਸਾਰਾ ਕੁਛ ਹੋਣ ਦੇ ਬਾਵਜੂਦ ਵੀ ਉਹ ਕੁੜੀ ਨੇ ਖੁਦ ਵੀਡੀਓ ਪਾ ਕੇ ਕਿਹਾ, ਕੋਈ ਕੇਸ ਹੋਇਆ ਸਾਰਾ, ਨਾਗਰ ਨੂੰ ਦੇਖ ਕੇ ਉਹ ਲੜਕੀ ਜਿਹੜੀ ਕੋਚ, ਮਹਿਲਾ ਕੋਚ, ਉਹਨੂੰ ਦਫ਼ਤਰ 'ਚ ਬੁਲਾ ਕੇ ਹਰਾਸ ਕੀਤਾ ਸੀਗਾ, ਸੈਕਸੁਅਲ ਹਰਾਸਮੈਂਟ ਦਾ, ਉਹ ਭੱਜ ਕੇ ਬਚੀ ਸੀਗੀ। ਇੱਥੇ ਕੋਈ ਇਨਸਾਫ਼ ਕਿਸੇ ਦਾ ਹੈ ਕਿ ਨਹੀਂ ਹੈ? ਤੁਸੀਂ 33% ਵਿਮਨ ਰਿਜ਼ਰਵੇਸ਼ਨ ਦਾ ਕੀ ਕਰਕੇ ਕਰ ਦੋਗੇ? ਤੁਹਾਡੀ ਮਾਨਸਿਕਤਾ ਬੰਦੇ ਦੇ ਅੰਦਰ ਇਹੋ ਜਿਹੇ ਖੁਖਾਰ ਬੈਠੇ ਹੋਏ ਆ ਤੁਹਾਡੇ। ਜਿੱਥੇ ਤੁਸੀਂ ਕਾਨੂੰਨ ਦੀ ਗੱਲ ਆਉਂਦੀ ਹੈ, ਇਨਸਾਫ਼ ਦੀ ਗੱਲ ਆਉਂਦੀ ਹੈ, ਉੱਥੇ ਤੇ ਤੁਹਾਡੀ ਜੀਭ ਦੱਬੀ ਜਾਂਦੀ ਹੈ, ਮੂੰਹ ਜੁੜ ਜਾਂਦਾ ਹੈ ਨਾ। ਇਸ ਲਈ ਚਾਹੀਦਾ ਹੈ ਕਿ ਤੁਸੀਂ ਆਪਣੇ ਅੰਦਰ ਸੁਧਾਰ ਕਰੋ, ਪਾਰਟੀਆਂ ਆਪਣੇ ਅੰਦਰ ਸੁਧਾਰ ਕਰਨ, ਕੋਈ ਕੋਈ ਵਿਮੈਨ ਆਪਣੇ ਆਪ ਹੀ ਇੰਪਾਵਰ ਹੋਣਗੀਆਂ। ਜੇ ਵਿਮੈਨ ਨੂੰ ਤੁਸੀਂ ਪੜ੍ਹਾਓਗੇ ਤੇ ਉਹਨਾਂ ਨੂੰ ਤੁਹਾਡੀ ਇੱਥੇ ਰਿਜ਼ਰਵੇਸ਼ਨ ਦੀ ਲੋੜ ਹੀ ਨਾ ਪੈਂਦੀ। ਚਾਹੀਦਾ ਤੇ ਇਹ ਸੀ ਕਿ ਅੱਜ ਤੱਕ ਉਹ ਤੁਹਾਡੇ ਬਰਾਬਰ ਦੀ ਹਿੱਸੇਦਾਰ ਹੁੰਦੀ, ਮਾਲਕਣ ਹੁੰਦੀ, ਤੁਹਾਡੀਆਂ ਹਰ ਮੀਟਿੰਗਾਂ ਦੇ ਵਿੱਚ, ਹਰ ਪਾਲਿਸੀ ਦੇ ਵਿੱਚ, ਹਰ ਜਿਹੜੀ ਉਹਦੇ ਵਿੱਚ ਇੱਕ ਉਹਦਾ ਯੋਗਦਾਨ ਹੁੰਦਾ, ਉਹ ਤੁਸੀਂ ਕਦੀ ਹੋਣ ਨਹੀਂ ਦਿੱਤਾ। ਹੁਣ ਰਿਜ਼ਰਵੇਸ਼ਨ ਦਾ ਡੌਰੂ ਵਜਾ ਕੇ ਆਪਣੀਆਂ ਔਰਤਾਂ ਬੀਵੀਆਂ ਪਿਆਣਾਂ ਨੂੰ ਦੇਣਾ, ਤੁਸੀਂ ਔਰਤ ਦਾ ਕੋਈ ਸਸ਼ਕਤੀਕਰਨ ਵਾਲੇ ਕਦਮ ਨਹੀਂ ਹੋਣੇ। ਉਹੀ ਸਸ਼ਕਤ ਹੋਣੇ ਆ ਜਿਹੜੇ ਪਹਿਲਾਂ ਹੀ ਸਸ਼ਕਤ ਆ, ਜਾਂ ਜਿਹੜੀਆਂ ਔਰਤਾਂ ਪਹਿਲੀਆਂ ਹੀ ਚੰਗੇ ਘਰਾਂ ਚੋਂ, ਜਿੱਥੇ ਕੋਈ ਵੀ ਡਿਸਕ੍ਰੀਮੀਨੇਸ਼ਨ ਦਾ ਨਾਂ ਹੀ ਨਹੀਂ ਹੈ, ਉਹ ਫਿਰ ਹੋਰ ਸੱਤਾ 'ਚ ਆ ਜਾਣਗੀਆਂ। ਆਮ ਔਰਤ, ਜਨ ਸਧਾਰਨ ਔਰਤ ਦਾ ਨਹੀਂ ਕੋਈ ਫਾਇਦਾ ਹੋਣਾ। ਮੈਂ ਗੱਲ ਨੂੰ ਇਸ ਕਰਕੇ ਕਹਿ ਰਿਹਾ ਕਿਉਂਕਿ ਸਾਡੀਆਂ ਜਦੋਂ ਔਰਤਾਂ ਆਵਾਜ਼ ਉਠਾਉਂਦੀਆਂ, ਉਹ ਅਤਿ ਦੁਖੀ ਹੋ ਕੇ ਆਵਾਜ਼ ਉਠਾਉਂਦੀਆਂ, ਕਿਉਂਕਿ ਸਮਾਜ ਸਾਡਾ ਇਹੋ ਜਿਹਾ, ਉਹ ਕਹਿੰਦਾ ਲਓ ਜੀ ਇਹਨਾਂ ਦੇ ਇੰਜ ਸੀ, ਬਹੁਤ ਉਹਨਾਂ ਨੂੰ ਸਾਰੀ ਉਮਰ ਉਸ ਜੋਖਮ ਚੋਂ, ਉਸ ਇੱਕ ਸ਼ੱਕ ਦੀ ਨਿਗਾਹ ਚੋਂ ਲੋਕਾਂ ਦੇ ਵਿੱਚ ਵਿਚਰਨਾ ਪੈਂਦਾ। ਇਹ ਤੇ ਬੜੀਆਂ ਬਹਾਦਰ ਬੱਚੀਆਂ ਸੀ, ਤਾਂ ਹੀ ਸਾਰਾ ਸਮਾਜ ਉਹਨਾਂ ਦੇ ਨਾਲ ਖੜਾ ਹੋਇਆ, ਪਰ ਇਹ ਸਰਕਾਰ ਦਾ ਭੋਰਾ ਭਰ ਵੀ ਇਹਨਾਂ ਨੂੰ ਸ਼ਰਮ ਨਹੀਂ ਆਈ ਤੇ ਅਜੇ ਵੀ ਨਹੀਂ ਆਈ। ਘੱਟੋ ਘੱਟ ਪੁਲਿਸ ਨੇ ਰਿਪੋਰਟ ਦੇ ਕੇ ਸਾਰੇ ਦੇਸ਼ ਦੀ ਔਰ ਉਹਨਾਂ ਬੱਚੀਆਂ ਦੀ ਇੱਜ਼ਤ ਦੀ ਰਾਖੀ ਕੀਤੀ ਹੈ। ਅਸੀਂ ਬਹੁਤੀ ਉਮੀਦ ਨਹੀਂ ਸੀ ਕਰਦੇ, ਕਿਉਂਕਿ ਜਿਹੋ ਜਿਹੀ ਪਾਰਟੀ BJP ਹੈਗੀ ਹੈ ਜਾਂ NDA ਦੀ ਸਰਕਾਰ ਹੈਗੀ ਹੈ ਇਸ ਵੇਲੇ, ਇਹਨਾਂ ਦਾ ਗੁਰਦੀਪ ਤੇ ਹਰ ਇੰਸਟੀਟਿਊਸ਼ਨ ਦੇ ਵਿੱਚ ਪੈਸਾ ਦੇ ਕੇ ਜਾਂ ਦਬਾ ਕੇ ਜਾਂ ਡਰਾ ਕੇ ਜਾਂ ਧਮਕਾ ਕੇ ਜਾਂ ਹੋਰ ਜੇ ਨਹੀਂ ਵੀ ਕਿਸੇ ਦੇ ਕਾਨੂੰਨ ਹੀ ਕੋਈ ਪੁੱਠਾ ਸਿੱਧਾ ਪਾਸ ਕਰ ਲਓ, ਕਿਸੇ ਨੂੰ ਚੱਲਣ ਨਹੀਂ ਦਿੰਦੇ, ਇਨਸਾਫ ਹੋਣ ਨਹੀਂ ਦਿੰਦੇ, ਉਹਦੇ ਬਾਵਜੂਦ ਵੀ ਇਹ ਕਿਹੜੇ ਪੁਲਿਸ ਵਾਲੇ ਹੋਣਗੇ? ਅਸੀਂ ਉਹਨਾਂ ਨੂੰ ਸੱਚੀ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਨਮਨ ਕਰਦੇ ਹਾਂ ਕਿ ਉਹਨਾਂ ਨੇ ਇਹੋ ਜਿਹੇ ਹਾਲਾਤਾਂ 'ਚ ਇਹੋ ਜਿਹੇ ਖੂੰਖਾਰ ਬੰਦੇ ਦੇ ਵਿਰੁੱਧ ਕੁਛ ਜਿੰਨੀਆਂ ਵੀ ਉਹਨਾਂ ਕੋਲ ਤਹਿਕੀਕਾਤ ਦੇ ਵਿੱਚ ਰਿਪੋਰਟਾਂ ਆਈਆਂ ਉਹ ਕਲੀਅਰਲੀ ਲਿਖ ਕੇ ਭੇਜੀਆਂ। ਇੱਕ ਕੋਈ ਸੈਂਟਰਲ ਏਸ਼ੀਅਨ ਕੰਟਰੀ 'ਚ ਏਸ਼ੀਆ ਗੇਮਸ ਸੀਗੀਆਂ ਜੀ, ਉਹ ਉਹਨਾਂ ਨੇ ਉਸ ਰਿਪੋਰਟ 'ਚ ਮੈਂਸ਼ਨ ਕੀਤਾ, ਲੜਕੀ ਖੇਡ ਕੇ ਆਈ, ਇਹਨੇ ਉਹਦਾ ਚੱਕਾ ਚੁੱਕ।
ਇੱਕ ਲੜਕੀ ਹੋਰ ਕੋਈ ਸੀਗੀ ਉਹ ਆਈ ਉਹਨੂੰ ਜੱਫੜੀ ਪਾ ਲਈ। ਜਦੋਂ ਉਹਨਾਂ ਨੇ ਥੋੜਾ ਕਿਹਾ ਕਿ ਉਹਨਾਂ ਨੂੰ ਨਹੀਂ ਚੰਗਾ ਲੱਗਾ, ਉਹਨਾਂ ਨੇ ਇਸ ਗੱਲ ਦਾ ਬੁਰਾ ਮਨਾਇਆ, ਉਹ ਨਹੀਂ ਮੈਂ ਤੇ ਤੁਹਾਡੇ ਪਿਓ ਵਰਗਾ ਯਾਰ ਡੁੱਬ ਮਰੋ ਤੁਸੀਂ, ਤੁਸੀਂ ਪਿਓ ਦੇ ਰਿਸ਼ਤੇ ਨੂੰ ਇੱਕ ਪਾ ਕੇ ਰਿਸ਼ਤੇ ਨੂੰ ਵੀ ਇੰਨਾ ਬਦਨਾਮ ਕਰ ਰਹੇ ਹਾਂ। ਸ਼ਰਮ ਨਹੀਂ ਆਉਂਦੀ ਹੈ ਇਹਨਾਂ ਲੋਕਾਂ ਨੂੰ, ਕਿਉਂਕਿ ਇਹਨਾਂ ਲਈ ਸ਼ਰਮ ਕੋਈ ਨਾਂ ਦੀ ਚੀਜ਼ ਹੈ ਹੀ ਨਹੀਂ, ਨਾ ਸਾਡੇ ਇਹਨਾਂ ਪੋਲੀਟੀਸ਼ੀਅਨਾਂ ਨੂੰ ਆਉਂਦੀ ਹੈ ਜਿਹੜੇ ਉਹਨਾਂ ਦੇ ਉੱਤੇ ਛਤਰੀ ਦੇਈ ਬੈਠੇ ਆ ਤੇ ਉਹਨਾਂ ਨੂੰ ਕਿਸੇ ਕਿਸਮ ਦਾ ਤੱਤਾਵਾ ਨਹੀਂ ਲੱਗਣ ਦਿੰਦੇ। ਇਹ ਸਾਡੀ ਬਹੁਤ ਹੀ ਨਿਮਾਣਾ ਤੇ ਗਈ ਰਾਜਨੀਤੀ ਆ ਜਿਹਦਾ ਇੱਕ ਰਿਫਲੈਕਸ਼ਨ ਹੈਗਾ। ਅਸੀਂ ਸੱਚੀ ਮੁੱਚੀ ਇਸ ਗੱਲ ਤੋਂ, ਮੈਨੂੰ ਤਾਂ ਕੋਈ ਉਮੀਦ ਨਹੀਂ ਸੀ ਕਿ ਇਹਨਾਂ ਬੱਚੀਆਂ ਨੂੰ ਇਨਸਾਫ਼ ਮਿਲੂਗਾ, ਅਜੇ ਵੀ ਕੋਈ ਮਿਲਿਆ ਨਹੀਂ, ਪਰ ਜੋ ਪੁਲਿਸ ਨੇ ਦਿਖਾਈ ਆ ਰਿਪੋਰਟ ਉਹ ਇੱਕ ਚੰਗੀ ਗੱਲ ਆ ਕਿ ਉਹਦੇ 'ਚ ਉਹਨਾਂ ਨੇ ਉਭਾਰ ਕੇ ਇਹ ਗੱਲ ਲਿਆਂਦੀ ਹੈ ਕਿ ਇਹ ਬੰਦਾ ਸੱਚੀ ਮੁੱਚੀ ਲੜਕੀਆਂ ਦੇ ਨਾਲ ਬਦਤਮੀਜ਼ੀ ਤੇ ਬਦਮਾਸ਼ੀ ਕਰਦਾ ਜੀ। ਪ੍ਰੋਫੈਸਰ, ਇਸ ਤੋਂ ਇਲਾਵਾ ਜਿਹੜੀ ਪਿਛਲੇ ਦਿਨਾਂ ਤੋਂ ਇੱਕ ਖਿੱਚੋਤਾਣ ਹੋ ਰਹੀ ਹੈ ਕੈਨੇਡਾ ਦੇ ਵਿੱਚ ਤੇ ਇੰਡੀਆ ਦੇ ਵਿਚਕਾਰ, ਉਹਦੇ ਦਰਮਿਆਨ ਇੱਕ ਹੋਰ ਖਬਰ ਆਈ ਆ ਕਿ 19 ਬੰਦਿਆਂ ਦੀ ਸੂਚੀ ਭਾਰਤ ਸਰਕਾਰ ਨੇ ਜਾਰੀ ਕੀਤੀ ਆ, ਜਿਨ੍ਹਾਂ ਦੇ ਇਹਨਾਂ ਨੇ ਹੋਰ ਵੀ ਕਈ ਐਕਸ਼ਨ ਲੈਣ ਲਈ ਕਿਹਾ, ਤੇ ਭਾਰਤ ਸਰਕਾਰ ਨੇ ਜ਼ਿਆਦਾਤਰ ਦੇਖਿਆ ਜਾਵੇ ਹੋਰ ਵੀ ਕਈ ਪਹਿਲਾਂ ਵੀ ਲਿਸਟਾਂ ਜਾਰੀ ਕੀਤੀਆਂ ਸੀ 43 ਬੰਦਿਆਂ ਦੀ ਸ਼ਾਇਦ, ਪਰ ਸਭ ਜਿਹੜੀ ਇਹ ਨਵੀਂ ਸੂਚੀ ਆ ਇਹ ਕੀ ਆ? ਦੇਖੋ, ਗੱਲ ਇਹ ਆ ਕਿ ਸਰਕਾਰ ਦੀ ਇਹ ਤੇ ਵੱਸ 'ਚ ਨਹੀਂ ਹੈ ਕਿ ਜਿਹੜੇ ਸਾਡੇ ਇੱਥੋਂ ਮੁੰਡੇ ਪੰਜਾਬੀ ਕਿਸੇ ਵੀ ਤਰੀਕੇ ਨਾਲ ਗਏ ਉੱਥੇ ਖਾਲਿਸਤਾਨ ਦੇ ਨਾਰੇ ਮਾਰਨ ਲੱਗ ਗਏ ਤੇ ਸਾਡੀ ਸਰਕਾਰ ਕਹਿੰਦੀ ਹੈ ਕਿ ਸਾਨੂੰ ਉਹ ਵਾਪਸ ਦਿਓ, ਉਹ ਉੱਥੋਂ ਦੇ ਸ਼ਹਿਰੀ ਹੈ, ਤੇ ਸਾਡੀ ਸਰਕਾਰ ਦਾ ਇਹ ਵੱਸ 'ਚ ਨਹੀਂ ਚੱਲਦਾ ਕਿ ਜ਼ਬਰਦਸਤੀ ਉਹਨਾਂ ਨੂੰ ਚੁੱਕ ਲਿਆਉਣ, ਜਿਵੇਂ ਅਮਰੀਕਾ ਅਸਾਮਾ ਬਿਨ ਲਾਦਨ ਨੂੰ ਲੈ ਗਿਆ ਸੀ ਚੱਕ ਕੇ ਜੀ, ਇਸ ਤਰ੍ਹਾਂ ਤਾਂ ਨਹੀਂ ਕਰ ਸਕਦੇ। ਜਾਂ ਉਹ ਉੱਥੋਂ ਸਦਾਮ ਹੁਸੈਨ ਨੂੰ ਇਰਾਕ 'ਚੋਂ ਲਿਆ ਕੇ ਫਾਹੇ ਲਾ ਦਿੱਤਾ ਸੀਗਾ, ਸਾਡੀ ਇੰਨੀ ਦਾਦਾਗਿਰੀ ਨਹੀਂ ਹੈ। ਤਾਂ ਇਹਨਾਂ ਨੇ ਕੀ ਕੀਤਾ ਹੈ ਕਿ ਉਹਨਾਂ ਨੇ ਕਿਹਾ ਕਿ ਘੱਟੋ ਘੱਟ ਚਲੋ ਇਹਨਾਂ ਦੀਆਂ ਜਿਹੜੀਆਂ ਜਾਇਦਾਦਾਂ ਇੱਥੇ ਹੈਗੀਆਂ ਉਹਨਾਂ ਨੂੰ ਸਰਕਾਰੀ ਤੌਰ 'ਤੇ ਕੁਰਕ ਕਰ ਲਿਓ, ਜ਼ਬਤ ਕਰ ਲਿਓ, ਤਾਂ ਕਿ ਘੱਟੋ ਘੱਟ ਉਹਨਾਂ ਨੂੰ ਜਿੰਨਾ ਕੁ ਕੁਛ ਕੰਟੇਨ ਕੀਤਾ ਜਾ ਸਕਦਾ ਜਾਂ ਸਬਕ ਸਿਖਾਇਆ ਜਾ ਸਕਦਾ ਜੋ ਸਰਕਾਰਾਂ ਦਾ ਕੰਮ ਹੁੰਦਾ, ਉਹਦੀ 19 ਬੰਦਿਆਂ ਦੀ ਲਿਸਟ ਤਿਆਰ ਕੀਤੀ ਹੈ ਤੇ ਇਨਵੈਸਟੀਗੇਸ਼ਨ ਸ਼ੁਰੂ ਹੋ ਗਈ ਹੈ ਕਿ ਕਿਹੜੇ ਕਿਹੜੇ ਉੱਥੇ ਜਿਹੜੇ ਆਪਣੇ ਆਪ ਨੂੰ ਭਾਵੇਂ ਉਹ ਪਾਕਿਸਤਾਨ 'ਚ ਆ, ਭਾਵੇਂ ਉਹ ਅਮਰੀਕਾ 'ਚ ਆ, ਭਾਵੇਂ ਉਹ UK 'ਚ ਹੈਗੇ ਆ, ਭਾਵੇਂ ਉਹ ਕੈਨੇਡਾ 'ਚ ਹੈਗੇ ਆ, ਸਾਰਿਆਂ ਦੀ ਲਿਸਟ 19 ਬੰਦਿਆਂ ਦੀ ਤਿਆਰ ਕਰਕੇ ਉਹਨਾਂ ਦੇ ਜਾਇਦਾਦਾਂ ਦੇ ਥੋੜੀਆਂ ਲਾਇਆ ਜਾ ਰਿਹਾ, ਅਵੈਲੂਏਸ਼ਨ ਕੀਤੀ ਜਾ ਰਹੀ ਹੈ ਤਾਂ ਕਿ ਉਹਨਾਂ ਨੂੰ ਕੁਰਕ ਕੀਤਾ ਜਾ ਸਕੇ। ਇਹੋ ਜਿਹੇ ਇੱਕ ਕਦਮ ਇੰਡੀਅਨ ਗਵਰਨਮੈਂਟ ਨੇ ਲਏ ਹੈ, ਪਰ ਮੈਨੂੰ ਇਹ ਲੱਗਦਾ ਕਿ ਦੇਖੋ ਇਹ ਕੋਈ ਬਹੁਤਾ ਇਫੈਕਟਿਵ ਨਹੀਂ ਹੈ, ਬਹੁਤਾ ਕੋਈ ਬਹੁਤਾ ਸ਼ਲਾਘਾਯੋਗ ਕਦਮ ਵੀ ਨਹੀਂ ਹੈ। ਤੁਹਾਨੂੰ ਡਿਪਲੋਮੈਟਿਕ ਲੈਵਲ 'ਤੇ ਅਤੇ ਬਾਕੀ ਆਪਣੇ ਸਾਰੇ ਲੈਵਲ 'ਤੇ ਇੱਕ ਪਬਲਿਕ ਓਪੀਨੀਅਨ ਕ੍ਰੀਏਟ ਕਰਨੀ ਚਾਹੀਦੀ ਆ, ਉਹ ਜ਼ਿਆਦਾ ਇੰਪੋਰਟੈਂਟ ਹੈ। ਇੰਨੇ ਕੁ ਪੈਸਿਆਂ ਨਾਲ ਜਾਂ ਨਾ ਤੁਸੀਂ ਉਹਨਾਂ ਨੂੰ ਕੋਈ ਬਹੁਤੀ ਸਜ਼ਾ ਦੇ ਸਕਦੇ, ਨਾ ਤੁਸੀਂ ਕੋਰਨਰ ਕਰ ਸਕਦੇ, ਜਿੰਨੇ ਕੁ ਪੈਸੇ ਤੁਸੀਂ ਇੱਥੇ ਉਹਨਾਂ ਦੇ ਜਾਇਦਾਦਾਂ ਕੁਰਕ ਕਰਕੇ ਇਕੱਠੇ ਕਰਨੇ, ਉਹਦੇ ਨਾਲ 10 ਗੁਣਾ ਉੱਥੋਂ ਲੋਕਾਂ ਦੇ ਉਹਨਾਂ ਨੇ ਇਹਦੇ ਨਾਂ 'ਤੇ ਇਕੱਠੇ ਹੋ ਜਾਣੇ ਪੈਸੇ, ਕਿਉਂਕਿ ਲੋਕਾਂ ਨੂੰ ਸਿੰਪਥੀ ਹੋਊਗੀ ਅਤੇ ਨਾਲ ਹੀ ਉਹਨਾਂ ਦੇ ਬਹੁਤ ਸਾਰੇ ਬੰਦੇ ਹੋਰ ਨਵੇਂ ਪੈਰੋਕਾਰ ਭਰਤੀ ਹੋਣਗੇ। ਹੁਣ ਜੇ ਤਾਂ ਸਰਕਾਰ ਦਾ ਮਕਸਦ ਹੀ ਇਹ ਹੈਗਾ ਕਿ ਸਿੱਖਾਂ ਨੂੰ ਟਾਰਗੇਟ ਕਰਕੇ ਉਹਨਾਂ ਨੂੰ ਇੱਕ ਵਿਰੋਧਤਾ ਵਿੱਚ ਖੜੇ ਕਰਕੇ ਕਿ ਦੇਖੋ ਜੀ ਇਹ ਦੇਸ਼ ਧਰੋਹੀ ਹੈ, ਇਹ ਖਾਲਿਸਤਾਨ ਚਾਹੁੰਦੇ ਆ, ਦੇਸ਼ ਦੇ ਟੁਕੜੇ ਟੁਕੜੇ ਕਰਨ ਦੇਣਾ ਚਾਹੁੰਦੇ ਆ, ਪਹਿਲਾਂ ਹੀ ਪਾਕਿਸਤਾਨ ਬਣ ਗਿਆ, ਇੱਕ ਖਾਲਿਸਤਾਨ ਬਣਾਉਣਾ ਚਾਹੁੰਦੇ ਆ, ਅਤੇ ਤੁਸੀਂ ਵੋਟਾਂ ਬਟੋਰਨੀਆਂ, ਫਿਰ ਤਾਂ ਤੁਹਾਡੀ ਇਹ ਰਾਜਨੀਤੀ ਅਲੱਗ ਗੱਲ ਆ। ਜੇ ਤੁਸੀਂ ਸੱਚੀ ਮੁੱਚੀ ਜਿਹੜਾ ਕਿਸੇ ਕਿਸਮ ਦਾ ਐਕਸਟ੍ਰੀਮਿਜ਼ਮ ਆ, ਇਹੋ ਜਿਹਾ ਟੈਰਰਿਜ਼ਮ ਆ, ਜਿਹਨੂੰ ਆਤੰਕਵਾਦ ਆ, ਉਸਨੂੰ ਖਤਮ ਕਰਨਾ ਚਾਹੁੰਦੇ ਆ, ਕਿਸੇ ਵੀ ਧਰਮ ਜਾਂ ਮਜ਼ਹਬ ਜਾਂ ਕਿਸੇ ਵੀ ਦੇਸ਼ 'ਚ ਬੈਠਾ ਹੋਵੇ, ਭਾਵੇਂ ਆਪਣੇ ਦੇਸ਼ ਦੇ ਵਿੱਚ ਵੀ ਬਹੁਤ, ਇਹਨਾਂ ਦੀਆਂ ਅੱਖਾਂ ਸਾਹਮਣੇ ਬਹੁਤ ਆ, ਖਾਸ ਕਰਕੇ ਮੈਜੋਰਿਟੀ ਕਮਿਊਨਿਟੀ ਦੇ ਆਤੰਕੀ ਬਹੁਤ ਹੈਗੇ ਆ ਜਿਹੜੇ ਬਹੁਤ, ਉਹਨਾਂ ਨੂੰ ਜੇ ਤੁਸੀਂ ਸਾਰਿਆਂ ਨੂੰ ਰੋਕਣਾ ਚਾਹੁੰਦੇ ਆ ਤਾਂ ਫਿਰ ਉਹਦੇ ਕਦਮ ਇਹ ਛੋਟੀਆਂ ਛੋਟੀਆਂ ਗੱਲਾਂ ਤੋਂ ਨਹੀਂ ਹੋਣਗੇ, ਉਹਦੇ ਲਈ ਤੇ ਸੱਚੀ ਮੁੱਚੀ ਇੱਕ ਇਮਾਨਦਾਰੀ ਨਾਲ ਕਦਮ ਉਠਾਉਣੇ ਪੈਣਗੇ, ਔਰ ਜਿਹੜਾ ਵੀ ਗਲਤ ਕੰਮ ਕਰਦਾ ਉਹਨੂੰ ਉੱਥੇ ਹੀ
ਉਸ ਗੱਲ ਦੇ ਉੱਤੇ ਉਸ ਕਿਸਮ ਦੀ ਕਾਨੂੰਨੀ ਕਾਰਵਾਈ ਕਰਨੀ ਪਊਗੀ। ਪਰ ਇਹ ਆਪਣੇ ਤੌਰ ਤੇ ਇੱਕ ਇਹ ਰਾਜਨੀਤਿਕ ਫੈਸਲਾ ਆ ਕਿ ਹੁਣ ਦੇਖੋ ਪ੍ਰੋਪਰਟੀ ਹੈ ਕਿਹਦੀ, ਮਾਂ ਬਾਪ ਦੀ ਪ੍ਰੋਪਰਟੀ ਹੋਊਗੀ ਕਿਹਦੀ, ਉਹਦੀ ਸੱਚੀ ਮੁੱਚੀ ਆਪਣੇ ਕਮਾਏ ਹੋਏ ਪੈਸਿਆਂ ਦੀ ਹੋਊਗੀ, ਕਿੰਨੀ ਕੁ ਉਹਦੇ ਚੋਂ ਕੋਈ ਬਾਹਰੋਂ ਦੂਜੇ ਕਿਸਮ ਦੇ ਪੈਸਿਆਂ ਦੀ, ਉਹਦਾ ਤੇ ਕੋਈ ਨੀ। ਇਹ ਤੇ ਕੋਈ ਬਹੁਤ ਗੱਲ ਚੰਗੀ ਨਹੀਂ ਮੈਨੂੰ ਲੱਗਦੀ, ਬਲਡੋਜ਼ਰ ਵਾਲੀ ਹੋ ਗਈ ਪ੍ਰੋਫੈਸਰ ਸਾਹਿਬ, ਜਿਵੇਂ ਕਿਉਂਕਿ ਘਰਦਿਆਂ ਦਾ ਕੋਈ ਕਸੂਰ ਨਹੀਂ ਹੁੰਦਾ ਨਾ ਕਈ ਚੀਜ਼ਾਂ ਦੇ ਵਿੱਚ ਦੇਖਿਆ ਜਾਵੇ। ਨਹੀਂ ਨਹੀਂ ਬਿਲਕੁਲ ਬਿਲਕੁਲ, ਹੁਣ ਤੁਸੀਂ ਸਾਰਿਆਂ ਦੀ ਪ੍ਰੋਪਰਟੀ ਇਕੱਠੀ ਕਰਕੇ ਆਪਣੇ ਸਰਕਾਰੀ ਬਣਾ ਲਓਗੇ, ਇਹ ਤੇ ਇੱਕ ਕਿਸਮ ਦੀ ਧੱਕੇ ਵਾਲੀ ਤੇ ਦਾਦਾਗਿਰੀ ਵਾਲੀ ਗੱਲ ਹੈ ਕਿ ਚੰਗਾ ਜੇ ਫਿਰ ਸਾਨੂੰ ਤੁਸੀਂ ਹੱਥ ਜਿੰਨੇ ਹੱਥ ਨਹੀਂ ਲੱਗਦੇ ਤੇ ਫਿਰ ਅਸੀਂ ਤੁਹਾਡੀ ਪ੍ਰੋਪਰਟੀ ਲੈ ਲਾਂਗੇ। ਇਹ ਬਿਲਕੁਲ ਉਹੋ ਜਿਹੀ ਗੱਲ ਹੈ ਜਦੋਂ ਨਕਸਲਾਈਟ ਮੁੰਡੇ ਜਿਹੜੇ ਇਨਕਲਾਬ ਕਰਨ ਲਈ ਚੱਲੇ ਸੀ ਘਰਾਂ ਤੋਂ ਚਲੇ ਜਾਂਦੇ ਸੀ ਤੇ ਉਹਨਾਂ ਦੇ ਸਾਰੇ ਰਿਸ਼ਤੇਦਾਰ ਡੰਗਰ ਵੱਛਾ ਖੋਲ ਕੇ ਲੈ ਜਾਂਦੇ ਸੀ, ਰਿਸ਼ਤੇਦਾਰਾਂ ਨੂੰ ਬੰਨ ਕੇ ਕੁੱਟਦੇ ਸੀਗੇ ਕਿ ਸਾਨੂੰ ਮੁੰਡਾ ਪੇਸ਼ ਕਰੋ। ਇਹ ਉਹੋ ਜਿਹੀ ਗੱਲ ਹੈ ਇਹ, ਜਦਕਿ ਕਾਨੂੰਨ ਦੇ ਵਿੱਚ ਸਾਡੇ ਸੰਵਿਧਾਨ ਵਿੱਚ ਜਾਂ ਕਿਸੇ ਵੀ ਕਾਨੂੰਨ ਦੇ ਵਿੱਚ ਇਹ ਕਿਤੇ ਵੀ ਇਹੋ ਜਿਹੇ ਪ੍ਰਾਵਧਾਨ ਨਹੀਂ ਹੈ ਤੇ ਤੁਸੀਂ ਅਚਾਨਕ ਕੋਈ ਇਹੋ ਜਿਹਾ ਕਰਦੇ ਆ ਪੁਲਿਸੀ ਐਕਸ਼ਨ ਵਾਂਗੂ ਜਾਂ ਦਾਦਾਗਿਰੀ ਵਾਲਾ ਐਕਸ਼ਨ, ਇਹਦੇ ਨਾਲ ਜਿਸ ਮਕਸਦ ਲਈ ਕਰ ਰਹੇ ਹਾਂ, ਮੇਰਾ ਇਹੋ ਹੀ ਸਵਾਲ ਹੈ ਕਿ ਤੁਸੀਂ ਟੈਰਰਿਜ਼ਮ ਨੂੰ ਕੰਟੇਨ ਕਰਨਾ ਜਾਂ ਸ਼ਾਂਤ ਕਰਨਾ, ਉਹ ਵੱਧ ਤੇ ਸਕਦਾ ਉਹ ਘਟੂਗਾ। ਬਹੁਤ ਬਹੁਤ ਧੰਨਵਾਦ ਪ੍ਰੋਫੈਸਰ, ਇਹ ਸਨ ਅੱਜ ਦੇ ਮੁੱਦੇ, ਅਗਲੇ ਐਪੀਸੋਡ ਦੇ ਵਿੱਚ ਕੁਝ ਨਵੇਂ ਮੁੱਦੇ ਲੈ ਕੇ ਹਾਜ਼ਰ ਹੋਵਾਂਗੇ, ਉਦੋਂ ਤੱਕ ਬਣੇ ਰਹਿਣ ਲਈ ਤੁਹਾਨੂੰ। ਹਰ ਤਰ੍ਹਾਂ ਦੀ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਬਸਕ੍ਰਾਈਬ ਕਰੋ ਚੈਨਲ ਕਾਂਸ਼ੀ ਟੀਵੀ, ਹਰ ਅਪਡੇਟ ਦਾ ਸੰਕੇਤ ਮਿਲਦਾ ਰਹੇ ਦਬਾਓ ਬੈਲ ਆਈਕਨ ਅਤੇ ਲਾਈਕ ਕਰੋ ਫੇਸਬੁੱਕ ਪੇਜ ਕਾਂਸ਼ੀ ਟੀਵੀ।